इस वीडियो ਨੂੰ ਵੱਧ ਤੋਂ ਵੱਧ ਫੈਲਾਓ ਤਾਂ ਕਿ ਇਹ ਘਰ ਘਰ ਪਹੁੰਚ ਕੇ ਇਲਾਜ ਦਾ ਇੱਕ ਅਜਿਹਾ ਜ਼ਰੀਆ ਬਣੇ ਇਹ ਕਿਤੇ ਕਮੀ ਰਹਿ ਨਾ ਜਾਵੇ। ਅੱਜ ਕੱਲ੍ਹ ਇਹ ਜਿਹੜੀਆਂ ਪ੍ਰੋਬਲਮ ਚੱਲੀਆਂ ਹੋਈਆਂ ਨੇ, ਕਿਸੇ ਨੂੰ ਇਰੈਕਟਾਈਲ ਡਿਸਫੰਕਸ਼ਨ ਹੈ, ਕਿਸੇ ਨੂੰ ਹੈ ਨਾ ਨਾਮਰਦਗੀ ਹੋ ਗਈ, ਸ਼ੁਕਰਾਣੂਆਂ ਦੀ ਕਮੀ, ਮਤਲਬ ਸਪਰਮ ਕਾਊਂਟ ਹੀ ਹੈ ਨਹੀਂ। ਜਿਹੜੀਆਂ ਆਮ ਤੌਰ 'ਤੇ ਲੋਕ ਕੀ ਕਰਦੇ ਨੇ, ਚੂਰਨ ਤੁਹਾਨੂੰ ਦੇ ਦਿੰਦੇ ਨੇ, ਕਹਿੰਦੇ ਜੇ ਅਸੀਂ ਭਸਮਾਂ ਪਾਤੀਆਂ, ਸੋਨੇ ਦੀ ਭਸਮ ਪਾਤੀ, ਹੀਰੇ ਦੀ ਪਾਤੀ, ਸ਼ਿਲਾਜੀਤ ਪਾਤਾ, ਜਿਹੜੀ ਹੁੰਦੀ ਹੈ ਨਾ ਵਿਆਗਰਾ ਟਾਈਪ ਚੀਜ਼ਾਂ, ਉਹ ਪੀਸ ਕੇ ਉਹਨਾਂ ਨੂੰ ਦੇਈ ਜਾ ਰਹੇ ਨੇ। ਉਹਨੇ ਇੱਕ ਦਿਨ ਕੰਮ ਕਰਨਾ, ਘੰਟਾ ਕੰਮ ਕਰਨਾ, ਉਸ ਤੋਂ ਬਾਅਦ ਨਹੀਂ ਕਰਨਾ, ਤੇ ਉਹ ਕੋਈ ਟੈਂਪਰਮੈਂਟ ਇਲਾਜ ਨਹੀਂ। ਇਹਦੇ 'ਚ ਅਸੀਂ ਕੋਈ ਭਸਮਾਂ ਨਹੀਂ ਪਾਈਆਂ, ਪਿਓਰਲੀ ਹਰਬਲ ਹੈ। ਇਹ ਇੱਦਾਂ ਨਹੀਂ ਹੈ ਕਿ ਤੁਸੀਂ ਗੋਲੀਆਂ ਦੋ ਖਾ ਕੇ ਵਿਆਗਰਾ ਟਾਈਪ ਨਹੀਂ ਹੈ। ਤੁਸੀਂ ਇਹ ਨਾ ਸਮਝਣਾ ਕਿ ਜਿੱਦਾਂ ਵਿਆਗਰਾ ਖਾਧੀ ਤੇ ਫਟਾਫਟ ਪ੍ਰੋਬਲਮ ਸੋਲਵ ਹੋ ਗਈ। ਹਫ਼ਤੇ 10 ਦਿਨ ਬਾਅਦ ਤੁਹਾਨੂੰ ਸਟੈਮਿਨਾ ਮਹਿਸੂਸ ਹੋਣਾ ਸ਼ੁਰੂ ਹੋ ਜਾਏਗਾ। ਇਹਦੇ 'ਚ ਜੜੀਆਂ ਬੂਟੀਆਂ ਐਸੀਆਂ ਨੇ ਜਿਹੜੀਆਂ ਗਰਮੀ ਨਾ ਕਰਨ, ਬੀਪੀ ਨਾ ਵਧਾਉਣ, ਹਾਰਟ ਪੇਸ਼ੈਂਟ ਨੂੰ ਵੀ ਤੰਗ ਨਾ ਕਰਨ, ਔਰ ਡਾਇਬਟੀਜ਼ ਵਾਲੇ ਪੇਸ਼ੈਂਟ ਨੂੰ ਵੀ ਤਾਕਤ ਦੇਣ। ਆਪਣੇ ਪਰਿਵਾਰ ਨੂੰ ਵਧਾਉਣ ਵਾਸਤੇ ਤੁਹਾਨੂੰ ਅਗਰ ਕੋਈ ਸਮੱਸਿਆ ਜੈਨੂਨ ਹੈਗੀ ਹੈ, ਦੈਨ ਓਨਲੀ ਆਈ ਕੈਨ ਹੈਲਪ ਯੂ। ਅਗਰ ਤੁਸੀਂ ਸੈਕਸੁਅਲੀ ਇੰਡਲਜ ਹੋਣਾ ਤਾਂ ਡੋਂਟ ਕਮ ਟੂ ਮੀ, ਦੈਟ ਇਜ਼ ਨਾਟ ਮਾਈ ਡੋਮੇਨ। ਮੈਂ ਨਹੀਂ ਕਰਨਾ ਚਾਹੁੰਦਾ ਉਹ। ਕਿ ਜਿਨ੍ਹਾਂ ਦੇ ਅੰਦਰ ਸ਼ੁਕਰਾਣੂ ਬਿਲਕੁਲ ਹੀ ਡੈਡ ਮਾਤਰਾ ਵਿੱਚ ਪਹੁੰਚੇ ਹੋਏ ਨੇ, ਕਿ ਉਹ ਵੀ ਹੋ ਸਕਦੇ ਨੇ? ਪਤਲੇ ਹੋਣ ਜਾਂ ਘੱਟ ਹੋਣ, ਥੋੜ੍ਹੇ ਹੋਣ, ਉਹਨਾਂ ਦੀ ਸ਼ਕਲ ਸੂਰਤ ਬਦਲੀ ਹੋਏ, ਉਹ ਸਾਰੀਆਂ ਚੀਜ਼ਾਂ 'ਚ ਇਹ ਕਾਮਯਾਬ ਹੈ। ਸ਼ੁਕਰਾਣੂਆਂ ਦੀ ਕਮੀ ਔਰ ਪ੍ਰੀਮੈਚੁਰ ਏਜੈਕੂਲੇਸ਼ਨ ਦੇ ਵਿੱਚ ਵੀ 2 ਕੈਪਸੂਲ ਐਵਰੀ ਡੇ ਇਹ ਯੂਜ਼ਫੁਲ ਹੈਗੇ ਨੇ। ਮੈਂ ਔਰ ਡਾਕਟਰ ਵਿਕਰਮ ਚੌਹਾਨ ਇੱਕ ਵਾਰ ਫਿਰ ਇੱਕ ਨਵੇਂ ਵਿਚਾਰ ਚਰਚਾ ਦੇ ਨਾਲ ਤੁਹਾਡੇ ਰੂਬਰੂ ਹੋਇਆ। ਤੇ ਅੱਜ ਦੀ ਜਿਹੜੀ ਵਿਚਾਰ ਚਰਚਾ ਇੱਕ ਅਜਿਹੇ ਵਿਸ਼ੇ ਦੇ ਨਾਲ ਸੰਬੰਧਿਤ ਹੈ, ਜਿਸ ਵਿਸ਼ੇ ਦੇ ਨੂੰ ਅਗਰ ਆਪਾਂ ਜਿਸ ਵਿਸ਼ੇ ਦੇ ਉੱਤੇ ਗੱਲ ਕਰਕੇ, ਜਿਸ ਵਿਸ਼ੇ ਦੇ ਉੱਤੇ ਅਮਲ ਕਰਕੇ, ਜਾਣਕਾਰੀ 'ਚ ਵਾਧਾ ਕਰਕੇ, ਅਸੀਂ ਉਸ ਦੇ ਉੱਤੇ ਅਮਲ ਕਰਕੇ ਆਪਾਂ ਅਗਰ ਉਸ ਚੀਜ਼ ਨੂੰ ਬੋਡੀ ਦੇ ਉੱਤੇ ਅਪਣਾ ਲੈਂਦੇ ਹਾਂ, ਠੀਕ ਕਰ ਲੈਂਦੇ ਹਾਂ, ਤਾਂ ਮੈਨੂੰ ਨਹੀਂ ਲੱਗਦਾ ਕਿ ਸਰੀਰ ਦਾ ਕੋਈ ਵੀ ਅਜਿਹਾ ਰੋਗ ਹੈ ਜਿਸ ਨੂੰ ਅਸੀਂ ਠੀਕ ਨਹੀਂ ਕਰ ਸਕਦੇ। ਇੱਕ ਛੋਟਾ ਜਿਹਾ ਬਦਲਾਅ ਅਤੇ ਜਿਹੜੀ ਤੁਹਾਡੀ ਜਿਹੜੇ ਸਰੀਰ ਹੈ ਉਹ ਰੋਗ ਮੁਕਤ ਹੋ ਜਾਏਗਾ। ਅਕਸਰ ਹੁਣ ਪਿਛਲੇ ਲੰਬੇ ਸਮੇਂ ਦੇ ਵਿੱਚ ਜੋ ਕੁਝ ਵੀ ਹੋਇਆ, ਉਸ ਦੌਰਾਨ ਇੱਕ ਚੀਜ਼ ਜਿਹੜੀ ਸਭ ਤੋਂ ਵੱਧ ਜਿਹੜੀ ਸੁਣਨ ਨੂੰ ਮਿਲੀ ਹੈ ਕਿ ਤੁਸੀਂ ਆਪਣਾ ਇਮਿਊਨ ਸਿਸਟਮ ਬੂਸਟ ਕਰੋ, ਆਪਣਾ ਰੋਗਾਂ ਨਾਲ ਲੜਨ ਦੀ ਸ਼ਕਤੀ ਜਿਹੜੀ ਉਹ ਵਧਾਓ। ਅਤੇ ਇਹਦੇ ਦੂਜਾ ਪਹਿਲੂ ਅਗਰ ਦੇਖਿਆ ਜਾਵੇ ਤਾਂ ਰੋਗਾਂ ਨਾਲ ਲੜਨ ਦੀ ਜਿਹੜੀ ਸ਼ਕਤੀ ਖਤਮ ਹੁੰਦੀ ਹੈ, ਉਸ ਬੰਦੇ ਨੂੰ ਹੀ ਹੋਰ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਵੀ ਹੁੰਦੀਆਂ, ਅਤੇ ਉਹਨਾਂ ਬਿਮਾਰੀਆਂ ਦੇ ਵਿੱਚੋਂ ਇੱਕ ਜਿਹੜੀ ਹੁੰਦੀ ਹੈ ਉਹ ਮਰਦਾਨਾ ਕਮਜ਼ੋਰੀ ਵੀ ਲਾ ਲਓ, ਅਤੇ ਲੇਡੀਜ਼ ਨੂੰ ਵੀ ਇਸ ਚੀਜ਼ ਦੀ ਪ੍ਰੋਬਲਮ ਆਉਂਦੀ ਹੈ, ਅਤੇ ਰੋਗ ਵੀ ਉਸੇ ਵਿਅਕਤੀ ਨੂੰ ਹੀ ਜ਼ਿਆਦਾ ਜਿਹੜੀ ਹੈ ਉਹ ਫੜ ਲੈਂਦੇ ਨੇ। ਇਹ ਬਹੁਤ ਸਾਰੇ ਲੋਕ ਪਲੱਸ ਇੱਕ ਖਾਸ ਕਮਿਊਨਿਟੀ ਨੂੰ ਇਸ ਚੀਜ਼ ਦੇ ਵਿੱਚ ਜ਼ਿਆਦਾ ਸਮੱਸਿਆ ਆ ਰਹੀ ਹੈ। ਉਹ ਕੀ ਹੈਗੀ ਆ, ਆਪਾਂ ਡਾਕਟਰ ਵਿਕਰਮ ਚੌਹਾਨ ਤੋਂ ਜਾਣਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਨਿਊਜ਼ ਏਸ਼ੀਆ ਪੰਜਾਬੀ 'ਤੇ ਇੱਕ ਵਾਰ ਫਿਰ ਬਹੁਤ ਬਹੁਤ ਸਵਾਗਤ ਹੈ। ਬਹੁਤ ਸ਼ੁਕਰੀਆ ਜੀ, ਥੈਂਕ ਯੂ ਵੈਰੀ ਮਚ। ਬਹੁਤ ਅੱਛਾ ਟੌਪਿਕ ਚੂਜ਼ ਕੀਤਾ, ਵਨ ਆਫ ਮਾਈ ਫੇਵਰੇਟਸ, ਕਿਉਂਕਿ ਜਦੋਂ ਅਸੀਂ ਇੱਕ ਐਕਸਟ੍ਰੀਮ ਧਾਤੂ ਦੀ ਪੁਸ਼ਟੀ ਕਰ ਦਿੰਦੇ ਹਾਂ ਨਾ, ਤਾਂ ਸਾਰੇ ਸਰੀਰ ਦੀ ਪੁਸ਼ਟੀ ਆਪੇ ਹੋ ਜਾਂਦੇ ਹੈ। ਐਕਸਟ੍ਰੀਮ ਧਾਤੂ ਜਿਹੜੀ ਹੈ ਸਾਡੀ ਓਜ ਹੈ। ਓਜ ਮਤਲਬ ਸਾਡਾ ਇਮਿਊਨ ਸਿਸਟਮ, ਔਰ ਉਸ ਤੋਂ ਪਹਿਲਾਂ ਸਾਰੀਆਂ ਧਾਤੂਆਂ ਨੇ, ਅਤੇ ਉਹਨਾਂ ਦੀ ਜਦੋਂ ਅਸੀਂ ਪੁਸ਼ਟੀ ਕਰੀ ਜਾਂਦੇ ਹਾਂ ਤਾਂ ਸਾਡਾ ਓਜ ਵੀ ਠੀਕ ਰਹਿੰਦਾ, ਸਾਡਾ ਸਟੈਮਿਨਾ ਵੀ ਠੀਕ ਰਹਿੰਦਾ, ਔਰ ਸਾਡਾ ਓਵਰਆਲ ਐਂਟੀ ਏਜਿੰਗ ਸਿਸਟਮ ਵੀ ਠੀਕ ਚੱਲਦਾ ਰਹਿੰਦਾ। ਡਾਕਟਰ ਸਾਹਿਬ, ਟੋਟਲ ਧਾਤੂਆਂ ਬੋਡੀ ਦੇ ਅੰਦਰ ਕਿੰਨੀਆਂ ਹੁੰਦੀਆਂ ਨੇ? ਉਹ ਕਿੱਦਾਂ ਬੋਡੀ ਦੇ ਅੰਦਰ ਜਿਹੜੀਆਂ ਉਹ ਕਿੱਦਾਂ ਕੰਮ ਕਰਦੀਆਂ, ਅਤੇ ਕਿਹੜੀ ਧਾਤੂ ਜਿਹੜੀ ਆ ਉਹ ਸਾਡੇ ਇਮਿਊਨ ਸਿਸਟਮ ਦਾ ਟੌਪ ਹੁੰਦੀ ਹੈ? ਦੇਖੋ, ਜਦੋਂ ਅਸੀਂ ਕੁਝ ਖਾਂਦੇ ਹਾਂ, ਸਾਡੀ ਜਿਹੜੀ ਬੋਡੀ ਹੈ ਨਾ, ਇੱਕ ਤਰ੍ਹਾਂ ਦਾ ਖੁਰਾਕ ਨਾਲ ਚੱਲਦੀ ਹੈ, ਖਾਣ ਦੇ ਨਾਲ। ਈਂਧਨ ਜਿਹੜਾ ਸਾਡੀ ਬੋਡੀ ਦਾ ਫਿਊਲ ਜਿਹੜਾ ਉਹ ਸਾਡਾ ਫੂਡ ਹੈ। ਅਤੇ ਫੂਡ ਅਸੀਂ ਖਾਂਦੇ ਹਾਂ ਤਾਂ ਉਹਦਾ ਮੰਨ ਲਓ ਅਸੀਂ ਬਦਾਮ ਖਾਧਾ ਜਾਂ ਕੇਲਾ ਖਾਧਾ, ਸੇਬ ਖਾਧਾ, ਉਹਦਾ ਰਸ ਕੱਢ ਕੇ ਸਾਡੇ ਲੀਵਰ ਨੇ, ਅੰਤੜੀਆਂ ਨੇ ਉਹਦਾ ਰਸ ਕੱਢ ਲਿਆ, ਤਾਂ ਉਹ ਸਾਡਾ ਸੈੱਲ ਬਣ ਜਾਂਦੇ ਨੇ। ਉਹ ਸਭ ਤੋਂ ਪਹਿਲਾਂ ਜਿਹੜੀਆਂ ਸਾਡੇ ਰਿਸ਼ੀ ਮੁਨੀਆਂ ਨੇ 7 ਧਾਤੂਆਂ ਦੱਸੀਆਂ ਨੇ, ਰਸ, ਰਕਤ, ਮਾਸ, ਮੇਦ, ਅਸਥੀ, ਮੱਜਾ, ਸ਼ੁਕਰ। ਇਹ 7 ਧਾਤੂਆਂ ਨੇ। ਸਭ ਤੋਂ ਪਹਿਲਾਂ ਰਸ ਬਣਦਾ, ਫਿਰ ਰਕਤ ਬਣਦਾ, ਮਤਲਬ ਬਲੱਡ, ਰਸ ਬਣਿਆ, ਰਕਤ ਬਣਿਆ, ਬਲੱਡ ਬਣਿਆ, ਰਕਤ, ਮੇਦ, ਅਸਥੀ, ਮੱਜਾ, ਸ਼ੁਕਰ। ਅਸਥੀ ਮਤਲਬ ਹੱਡੀ, ਅਸਥੀ ਮਤਲਬ ਹੱਡੀਆਂ, ਮੱਜਾ ਮਤਲਬ ਬੋਨ ਮੈਰੋ। ਅੱਛਾ, ਠੀਕ ਹੈ। ਹੱਡੀ ਦੇ ਅੰਦਰ ਜਿਹੜਾ ਹੈ ਨਾ, ਮੱਜਾ ਨੂੰ ਕਹਿੰਦੇ ਨੇ, ਹੈ ਨਾ। ਸ਼ੁਕਰ ਧਾਤੂ ਜਿਹੜੀ ਹੈ ਸਾਰੀ ਧਾਤੂਆਂ ਦਾ ਸਾਰ ਹੈ, ਜਿਹੜਾ ਕਿ ਮੇਲ ਦੇ ਵਿੱਚ ਸ਼ੁਕਰ ਧਾਤੂ ਹੋ ਗਈ, ਫੀਮੇਲ ਦੇ ਵਿੱਚ ਅਤਰਵ ਹੋ ਗਿਆ। ਅਤਰਵ ਮਤਲਬ ਜਿਹੜਾ ਮੈਂਸਟਰਲ ਫਲੋ ਹੋ ਗਿਆ। ਤੇ ਹੁਣ ਸ਼ੁਕਰ ਧਾਤੂ ਦਾ ਜੇ ਸ਼ੈ ਹੋ ਜਾਏ, ਸ਼ੈ ਮਤਲਬ ਕਮੀ ਹੋ ਜਾਏ,
ਇਹਦਾ ਮਤਲਬ ਕਿ ਪਤਨ ਹੋ ਗਿਆ। ਆਮ ਤੌਰ ਤੇ ਤੁਸੀਂ ਦੇਖਿਆ ਹੋਣਾ ਯੰਗ ਬॉयਜ਼ ਨੇ ਆਪਣੀ ਸ਼ੁਕਰ ਧਾਤੂ ਦਾ ਗਲਤ ਸੰਗਤ 'ਚ ਪੈ ਜਾਂਦੇ ਨੇ ਔਰ ਸ਼ੁਕਰ ਧਾਤੂ ਨੂੰ ਨਸ਼ਟ ਕਰਦੇ ਰਹਿੰਦੇ ਨੇ ਹਨਾ। ਹਾਂ, ਤੇ ਉਹਦੇ ਨਾਲ ਕੀ ਹੁੰਦਾ ਹੈ ਕਿ ਸਾਰੀਆਂ ਧਾਤੂਆਂ ਦਾ ਜਿਹੜਾ ਨਿਚੋੜ ਹੈ ਉਹ ਖਤਮ ਹੋ ਜਾਂਦਾ ਹੈ। ਨਾ ਇਮਿਊਨਿਟੀ ਰਹਿੰਦੀ ਹੈ, ਨਾ ਚਿਹਰੇ ਤੇ ਓਜ ਰਹਿੰਦਾ ਤੇ ਨਾ ਹੀ ਬੋਡੀ 'ਚ ਤਾਕਤ ਰਹਿੰਦੀ ਹੈ, ਨਾ ਹੀ ਮਾਸ ਰਹਿੰਦਾ, ਨਾ ਅਸਥੀ 'ਚ ਜਾਨ ਰਹਿੰਦੀ ਹੈ। ਉੱਪਰੋਂ ਈਵਨ ਤੁਹਾਡਾ ਇਮਿਊਨ ਸਿਸਟਮ ਇੰਨਾ ਕਮਜ਼ੋਰ ਰਹਿੰਦਾ ਕਿ ਤੁਹਾਨੂੰ ਹੋਰ ਬਿਮਾਰੀਆਂ ਵੀ ਲੱਗ ਸਕਦੀਆਂ। ਤੇ ਰਿਸ਼ੀ ਮੁਨੀਆਂ ਨੇ ਪੁਰਾਣੇ ਜ਼ਮਾਨੇ 'ਚ ਰਸਾਇਣ ਔਰ ਵਾਜੀਕਰਨ ਇਸ 'ਤੇ ਬਹੁਤ ਜ਼ਿਆਦਾ ਬਲ ਦਿੱਤਾ। ਚਰਕ ਸ਼ਾਸਤਰ ਨੇ ਜਿਹੜਾ ਨਾ ਚੈਪਟਰ ਨੰਬਰ 1 ਜਿਹੜਾ ਉਹ ਰਸਾਇਣ ਲਿਖਿਆ, ਤੇ ਵਾਜੀਕਰਨ ਮਤਲਬ ਜਿਹੜਾ ਕਿ ਇਸੇ ਐਫਰੋਡਿਸੀਐਕਸ ਦੇ ਉੱਤੇ ਜਿਹੜਾ ਕਿ ਧਾਤੂ ਪੁਸ਼ਟੀਕਰ ਜਿਹੜੇ ਕਿ ਸ਼ੁਕਰ ਵਰਧਕ ਯੋਗ ਨੇ ਉਹਨਾਂ ਤੇ ਬਹੁਤ ਜ਼ਿਆਦਾ ਜ਼ੋਰ ਦਿੱਤਾ ਹੈ। ਰਸਾਇਣ ਉਹ ਜਿਹੜੇ ਕਿ ਸਾਡੀ ਲੰਮੀ ਉਮਰ ਕਰਨ, ਜਿਹੜੇ ਸਾਨੂੰ ਬੁਢਾਪੇ ਤੋਂ ਦੂਰ ਕਰਨ। ਤੋਂ ਇਹਨਾਂ ਚੀਜ਼ਾਂ ਦਾ ਵਿਖਿਆਨ ਆਯੁਰਵੇਦ 'ਚ ਲਿਖਿਆ ਗਿਆ ਤਾਂ ਕਿ ਅਸੀਂ ਲੰਬੀ ਆਯੂ ਦਾ ਪ੍ਰਾਪਤ ਕਰ ਸਕੀਏ ਔਰ ਬਿਮਾਰੀਆਂ ਤੋਂ ਬਚ ਸਕੀਏ ਔਰ ਇਹ ਯੋਗਾਂ ਦਾ ਪ੍ਰਯੋਗ ਕਰ ਸਕੀਏ। ਤੇ ਆਯੁਰਵੇਦ ਦੇ ਵਿੱਚ ਡਾਕਟਰ ਸਾਹਿਬ ਇਸੇ ਕਰਕੇ ਬ੍ਰਹਮਚਰਯ ਦੇ ਉੱਤੇ ਕਾਫੀ ਜ਼ੋਰ ਦਿੱਤਾ ਗਿਆ। ਬਿਲਕੁਲ, ਬ੍ਰਹਮਚਰਯ ਦਾ ਮਤਲਬ ਸੈਲੀਬੇਸੀ ਤੋਂ ਇਲਾਵਾ, ਸੈਲੀਬੇਸੀ ਤਾਂ ਹੈ ਹੀ ਹੈ, ਆਹਾਰ ਨਿਦਰਾ ਬ੍ਰਹਮਚਰਯ। ਆਹਾਰ ਮਤਲਬ ਫੂਡ ਤੇ ਨਿਦਰਾ ਮਤਲਬ ਕਿ ਸਲੀਪ। ਬ੍ਰਹਮਚਰਯ ਮਤਲਬ ਕਿ ਤੁਸੀਂ ਆਪਣੇ ਸ਼ੁਕਰ ਧਾਤੂ ਦੀ ਰੱਖਿਆ ਕਰਨਾ, ਤੇ ਇਹ ਬਹੁਤ ਜ਼ਰੂਰੀ ਹੈ। ਅਗਰ ਇਹ ਤੁਸੀਂ ਨਹੀਂ ਕਰਦੇ, ਇੱਦਾਂ ਹੀ ਮੈਂ ਤੁਹਾਨੂੰ ਕਿੱਸਾ ਸੁਣਾਉਣਾ। ਆਯੁਰਵੇਦ 'ਚ ਸਾਡੇ ਲਿਖਿਆ ਕਿ ਚਵਨ ਰਿਸ਼ੀ ਦਾ ਨਾਂ ਸੁਣਿਆ ਤੁਸੀਂ? ਚਵਨ ਪ੍ਰਾਸ਼ ਦਾ ਨਾਂ ਸੁਣਿਆ? ਚਵਨ ਪ੍ਰਾਸ਼ ਇੱਕ ਐਸਾ ਯੋਗ ਹੈ ਕਿ ਜਿਹੜਾ ਕਿ ਬੁੱਢੇ ਨੂੰ ਜਵਾਨ ਬਣਾਉਣ ਵਾਸਤੇ ਬਣਾਇਆ ਗਿਆ ਸੀ, ਹੈ ਨਾ। ਚਵਨ ਰਿਸ਼ੀ ਸੀਗਾ ਉਹ, ਕੀ ਤਪੱਸਿਆ ਕਰਦੇ ਉਹ ਬਹੁਤ ਸਾਰੀਆਂ ਅਪਸਰਾਵਾਂ 'ਚ ਥੋੜ੍ਹਾ ਜਿਹਾ ਉਹ ਬਿਜ਼ੀ ਹੋ ਗਿਆ। ਤੇ ਉਹ ਅਪਸਰਾਵਾਂ 'ਚ ਇੰਨਾ ਬਿਜ਼ੀ ਹੋ ਗਿਆ ਕਿ ਉਹ ਹੌਲੀ ਹੌਲੀ ਉਹਦਾ ਓਜ ਦਾ ਸ਼ੈ ਹੋਣਾ ਸ਼ੁਰੂ ਹੋ ਗਿਆ। ਓਜ ਦਾ ਸ਼ੈ ਮਤਲਬ ਉਹਦੇ ਚਿਹਰੇ ਦਾ ਨੂਰ ਖਤਮ ਹੋਣ ਲੱਗ ਪਿਆ, ਉਹਦੀ ਧਾਤੂਆਂ ਖਤਮ ਹੋਣ ਲੱਗ ਪਈਆਂ। ਸ਼ੁਕਰ ਉਹਨੇ ਖਤਮ ਕਰ ਲਿਆ ਆਪਣਾ। ਸ਼ੁਕਰ ਖਤਮ ਹੋ ਗਿਆ ਤਾਂ ਸਾਰੀਆਂ ਧਾਤੂਆਂ ਖਤਮ ਹੋ ਗਈਆਂ। ਹੁਣ ਉਹਦੇ ਨਾਲ ਦੇ ਜਿਹੜੇ ਸਾਥੀ ਸੀਗੇ ਰਿਸ਼ੀ ਮੁਨੀ, ਉਹ ਉਹਨਾਂ ਨੇ ਸੋਚਿਆ ਕਿ ਸਾਡਾ ਬੰਦਾ ਤਾਂ ਖਤਮ ਹੋ ਰਿਹਾ ਤੇ ਇਹਨੂੰ ਕੁਝ ਅਸੀਂ ਬਣਾ ਕੇ ਦਈਏ। ਉਹਨਾਂ ਨੇ ਉਹਨੂੰ ਸਮਝਾਇਆ ਵੀ ਉਹਨਾਂ ਨੂੰ ਯੋਗ ਬਣਾ ਕੇ ਦਿੱਤਾ। ਉਹਨੂੰ ਅਵਲੇ ਜਿਹੜਾ ਬੰਦਾ ਨਾ, ਜਿਹੜਾ ਚਟਨੀ ਜੀ ਬਣਦੀ ਉਹਨੂੰ ਕਹਿੰਦੇ ਨੇ ਪ੍ਰਾਸ਼। ਉਹ ਪ੍ਰਾਸ਼ ਬਣਾਇਆ ਉਹਨਾਂ ਨੇ, ਬੜੀਆਂ ਜੜੀਆਂ ਬੂਟੀਆਂ ਪਾਈਆਂ। ਉਹ ਜੜੀਆਂ ਬੂਟੀਆਂ ਪਾ ਕੇ ਇੱਕ ਅਵਲੇ ਜਾਂ ਚਟਨੀ ਜੀ ਬਣਾ ਕੇ ਉਹਦੇ ਵਿੱਚ ਆਮਲੇ ਦਾ ਬੇਸ ਬਣਾ ਕੇ ਉਹਨੂੰ ਐਸੇ ਇਮਿਊਨਿਟੀ ਨੂੰ ਸਟਰੈਂਥਨ ਕਰਨ ਵਾਸਤੇ ਸ਼ੁਕਰ ਵਰਧਕ ਯੋਗ ਬਣਾ ਕੇ ਉਹਨੂੰ ਜੈਮ ਜਿਹਾ ਬਣਾ ਕੇ ਦਿੱਤਾ। ਤੇ ਉਹਨੂੰ ਕਿਹਾ ਵੀ ਇਹ ਖਾ ਤੂੰ। ਤੇ ਉਸ ਖਾਣ ਤੋਂ ਬਾਅਦ ਉਹਦਾ ਨਾਮ ਪਾਤਾ ਚਵਨ ਪ੍ਰਾਸ਼। ਉਹ ਚਵਨ ਰਿਸ਼ੀ ਦੇ ਨਾਂ 'ਤੇ ਹੀ ਬਣ ਗਿਆ। ਤੇ ਉਹਦੇ ਨਾਲ ਉਹ ਠੀਕ ਹੋ ਗਿਆ, ਉਹਦੀਆਂ ਛਾਈਆਂ ਵੀ ਖਤਮ ਹੋ ਗਈਆਂ, ਉਹਦੀਆਂ ਜਿਹੜੀਆਂ ਸਰੀਰ 'ਚ ਕਮਜ਼ੋਰੀ ਸੀ ਠੀਕ ਹੋ ਗਈ। ਤੇ ਉਸੇ ਜੜੀਆਂ ਬੂਟੀਆਂ ਨੂੰ ਯੂਜ਼ ਕਰਕੇ, ਉਸ ਤੋਂ ਇਲਾਵਾ ਅੱਜ ਕੱਲ੍ਹ ਤਾਂ ਚਵਨ ਪ੍ਰਾਸ਼ ਜੜੀ ਬੂਟੀਆਂ ਲੋਕੀ ਪਾਉਂਦੇ ਹੀ ਨਹੀਂ। ਤੇ ਅਗਰ ਉਹ ਪੈ ਜਾਣ ਤੇ ਬਿਲਕੁਲ ਸਾਰੀਆਂ ਬਿਮਾਰੀਆਂ ਦਾ ਜੜ ਤੋਂ ਸਫਾਇਆ ਹੋ ਜਾਵੇ। ਤੇ ਉਹਨਾਂ ਨੂੰ ਯੂਜ਼ ਕਰ ਰਿਹਾ ਮੈਂ ਆਪਣੀ ਪ੍ਰੈਕਟਿਸ 'ਚ। ਉਸ ਤੋਂ ਇਲਾਵਾ ਵੀ ਕਈ ਜੜੀ ਬੂਟੀਆਂ ਮੈਂ ਆਪਣੀ ਪ੍ਰੈਕਟਿਸ 'ਚ ਯੂਜ਼ ਕਰ ਰਿਹਾ ਪੇਸ਼ੈਂਟਸ ਵਾਸਤੇ। ਡਾਕਟਰ ਸਾਹਿਬ, ਕੀ ਉਹ ਜਿਹੜਾ ਚਵਨ ਪ੍ਰਾਸ਼ ਦੇ ਵਿੱਚ ਜਿਹੜੀਆਂ ਜੜੀਆਂ ਬੂਟੀਆਂ ਯੂਜ਼ ਕੀਤੀਆਂ ਗਈਆਂ ਸੀਗੀਆਂ, ਕੀ ਉਹ ਕਿਸੇ ਆਪਣੇ ਵੇਦ ਦੇ ਵਿੱਚ ਕਿਸੇ ਬੁੱਕ ਦੇ ਵਿੱਚ ਜਿਹੜਾ ਉਹਦਾ ਵਰਣਨ ਹੈਗਾ ਕਿਹੜੀਆਂ ਜੜੀਆਂ ਬੂਟੀਆਂ ਯੂਜ਼ ਕੀਤੀਆਂ ਗਈਆਂ ਸੀ? ਬਿਲਕੁਲ ਵਰਣਨ ਹੈਗਾ, ਸਾਡੇ ਆਯੁਰਵੇਦ 'ਚ ਵਰਣਨ ਹੈਗਾ। ਉਹੀ ਜੜੀਆਂ ਬੂਟੀਆਂ ਦਾ। ਅੱਛਾ, ਮੇਰੇ ਘਰ ਪਈ ਹੈ ਬੁੱਕ, ਮੈਂ ਤੁਹਾਨੂੰ ਦਿਖਾ ਦਿੰਦਾ। ਤੇ ਤੁਸੀਂ ਪਹਿਲਾਂ ਦੱਸਦੇ, ਮੈਂ ਨਾਲ ਲੈ ਕੇ ਬੈਠਦਾ। ਤੇ ਚਵਨ ਪ੍ਰਾਸ਼ ਅਵਲੇ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਅਵਲੇ ਨੇ। ਉਸ ਤੋਂ ਬਾਅਦ ਉਹਨਾਂ ਨੇ ਹੋਰ ਮੋਡੀਫਾਈ ਕਰਤੇ। ਉਹ ਮੋਡੀਫਾਈਡ ਕਰ ਕਰਕੇ ਤੇ ਫਿਰ ਉਹ ਪ੍ਰਯੋਗ ਅਸੀਂ ਕਰਦੇ ਹਾਂ। ਅਸੀਂ ਉਹਨਾਂ ਦੀ ਬੁੱਕਸ ਨੂੰ ਪੜ੍ਹਿਆ, ਉਹਨਾਂ ਨੂੰ ਅਸੀਂ ਰੂਟੀਨ ਦੇ ਵਿੱਚ ਅਸੀਂ ਯੋਗ ਬਣਾ ਕੇ ਮੈਂ ਕਾਫੀ ਪੇਸ਼ੈਂਟ ਅਸੀਂ ਠੀਕ ਕਰਦੇ ਹਾਂ। ਬੇਸਿਕਲੀ ਧਾਤੂ ਪੁਸ਼ਟੀਕਰ ਯੋਗ ਨੇ ਨਾ, ਜਿਹੜੇ ਕਿ ਰਸ ਰਕਤ ਨੂੰ ਸਟਰੈਂਥਨ ਕਰਨ ਔਰ ਸ਼ੁਕਰ ਧਾਤੂ ਨੂੰ ਵਧਾਉਣ। ਅੱਜ ਕੱਲ੍ਹ ਜਿਹੜੀਆਂ ਪ੍ਰੋਬਲਮ ਚੱਲੀਆਂ ਹੋਈਆਂ ਨੇ, ਕਿਸੇ ਨੂੰ ਇਰੈਕਟਾਈਲ ਡਿਸਫੰਕਸ਼ਨ ਹੈ, ਕਿਸੇ ਨੂੰ ਹੈ ਨਾ ਮਰਦਗੀ ਹੋ ਗਈ, ਸ਼ੁਕਰਾਣੂਆਂ ਦੀ ਕਮੀ ਤਾਂ ਫਟਾਫਟ ਠੀਕ ਹੋ ਜਾਂਦੀ। ਇਨਫਰਟੀਲਿਟੀ ਹੈ, ਬਾਂਝਪਨ ਨਹੀਂ, ਜਿਹੜਾ ਮੇਲ ਇਨਫਰਟੀਲਿਟੀ, ਮੇਲਸ ਜਿਹੜੇ ਨੇ ਹੈ ਨਾ, ਬੱਚਾ ਮਤਲਬ ਸਪਰਮ ਕਾਊਂਟ ਹੀ ਹੈ ਨਹੀਂ, ਜਾਂ ਫੁੱਟ ਜਾਂਦੇ ਨੇ, ਜਾਂ ਸਪਰਮ ਜਿਹੜੇ ਕਾਊਂਟ ਨੇ ਉਹ ਥੋੜ੍ਹੇ ਨੇ, ਜਾਂ ਉਹ ਸਪਰਮ ਦੀ ਕੁਆਲਿਟੀ ਨਹੀਂ ਠੀਕ। ਉਹਨਾਂ ਨੂੰ ਤਾਕਤ ਦੇਣ ਵਾਸਤੇ, ਸ਼ੁਕਰ ਧਾਤੂ ਨੂੰ ਪੁਸ਼ਟ ਕਰਨ ਵਾਸਤੇ ਸਾਡੇ ਕੋਲ ਬਹੁਤ ਯੋਗ ਨੇ, ਬਹੁਤ ਜੜੀਆਂ ਬੂਟੀਆਂ ਨੇ। ਉਹ ਮੈਂ ਯੂਜ਼ ਕਰਦਾ ਆਪਣੀ ਪ੍ਰੈਕਟਿਸ 'ਚ ਔਰ ਬੜੇ ਅੱਛੇ ਰਿਜ਼ਲਟ ਆ ਜਾਂਦੇ ਨੇ। ਡਾਕਟਰ ਸਾਹਿਬ, ਇਸ ਇੱਕ ਐਸਾ ਵਿਸ਼ਾ ਹੈ ਜਿਹਦੇ 'ਤੇ ਸ਼ਾਇਦ ਆਪਾਂ ਪਰਿਵਾਰਕ ਰੂਪ ਦੇ ਵਿੱਚ ਇਹਨਾਂ ਚੀਜ਼ਾਂ ਦੇ ਉੱਤੇ ਗੱਲਬਾਤ ਨਹੀਂ ਕੀਤੀ ਜਾਂਦੀ, ਪਰ ਮੈਨੂੰ ਇਹ ਲੱਗਦਾ ਕਿ ਇਹ ਇੱਕ ਅਜਿਹਾ ਵਿਸ਼ਾ ਹੈ ਵੀ ਜੇਕਰ ਇਸ 'ਤੇ ਗੱਲ ਨਾ ਕੀਤੀ ਗਈ
ਜਾਂ ਫਿਰ ਇਸ ਦੇ ਬਾਰੇ ਇਸ ਕਮੀ ਦੇ ਖੁਲਾਸਾ ਬੰਦਾ ਨਹੀਂ ਕਰਦਾ ਤਾਂ ਇੱਕ ਸਮਾਂ ਅਜਿਹਾ ਵੀ ਆਉਂਦਾ ਕਿ ਮੈਂਟਲੀ ਡਿਸਟਰਬ ਹੋ ਕੇ ਬੰਦਾ ਆਤਮ ਹੱਤਿਆ ਕਰਨ ਤੱਕ ਚਲਾ ਜਾਂਦਾ ਹੈਗਾ। ਤੇ ਤੁਹਾਡੀ ਹੁਣ ਤੱਕ ਦੀ ਪ੍ਰੈਕਟਿਸ ਜਿਹੜੀ ਹੈ, ਤੁਸੀਂ ਕਾਫੀ ਸਮੇਂ ਤੋਂ ਇਸ ਚੀਜ਼ ਦੇ ਵਿੱਚ ਇਨਵੋਲਵ ਹੋ, ਡਾਕਟਰੀ ਪੇਸ਼ੇ ਵਿੱਚ ਲੱਗੇ ਹੋਏ ਹੋ, ਕਿੱਦਾਂ ਦੇ ਲੋਕ ਜਿਹੜੇ ਨੇ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਲੈ ਕੇ ਆ ਰਹੇ ਨੇ ਤੇ ਉਹ ਕੀ ਯੂਜ਼ ਕਰ ਰਹੇ ਸੀ ਜਿਹੜੇ ਕਿ ਗਲਤ ਸੀਗੇ? ਦੇਖੋ ਜੀ, ਅੱਜ ਕੱਲ੍ਹ ਬਹੁਤ ਸਾਰੀਆਂ ਐਡਵਰਟਾਈਜ਼ਮੈਂਟਸ ਆਉਂਦੀਆਂ ਨੇ ਵੀ ਅਸੀਂ ਤੁਹਾਨੂੰ ਇੱਦਾਂ ਨਾਮਰਦਗੀ ਤੁਹਾਡੀ ਦੂਰ ਕਰ ਦਾਂਗੇ, ਕਈ ਕੁਛ ਕਰ ਦਾਂਗੇ। ਉਹ ਹੁੰਦਾ ਕੀ ਹੈ, ਲੋਕੀ ਉਹਨਾਂ ਕੋਲ ਜਾਂਦੇ ਨੇ, ਬਹੁਤ ਸਾਰੇ ਪੈਸੇ ਵੀ ਖਰਚ ਆਉਂਦੇ ਨੇ, ਔਰ ਕਈ ਤਾਂ ਐਸੇ ਨੇ ਜਿਹੜੇ ਕਿ ਉਹ ਜਿਹੜੀ ਹੁੰਦੀ ਹੈ ਨਾ ਵਿਆਗਰਾ ਟਾਈਪ ਚੀਜ਼ਾਂ, ਉਹ ਪੀਸ ਕੇ ਉਹਨਾਂ ਨੂੰ ਦੇਈ ਜਾ ਰਹੇ ਨੇ। ਅਸ਼ਵਗੰਧਾ ਦਾ ਪਾਊਡਰ ਲੈ ਲਿਆ, ਕੋਈ ਹੋਰ ਪਾਊਡਰ ਲੈ ਲਿਆ, ਉਹ 'ਚ ਵਿਆਗਰਾ ਪੀਸ ਕੇ ਦੇਤੀ, ਉਹਦੇ ਨਾਲ ਉਹਨਾਂ ਦੀਆਂ ਅੱਖਾਂ ਲਾਲ ਹੋ ਜਾਂਦੀਆਂ ਨੇ ਤੇ ਉਹ ਟੈਂਪਰੇਰੀ ਜਾਂ ਉਹਨਾਂ ਨੂੰ ਰਿਲੀਫ ਮਿਲਦਾ ਹੈ। ਸਟੈਮਨਾ ਤਾਂ ਨਹੀਂ ਵੱਧਦਾ, ਟੈਂਪਰੇਰੀ ਇਰੈਕਟਾਈਲ ਡਿਸਫੰਕਸ਼ਨ ਥੋੜ੍ਹੀ ਦੇਰ ਲਈ ਠੀਕ ਹੁੰਦਾ। ਉਹ ਤਾਂ ਵਿਆਗਰਾ ਹੀ ਹੈ ਬੇਸਿਕਲੀ। ਅਸ਼ਵਗੰਧਾ ਦੇ ਨਾਲ ਇੱਦਾਂ ਤਾਂ ਹੁੰਦਾ ਨਹੀਂ। ਮੈਂ ਤਾਂ MD ਅਸ਼ਵਗੰਧਾ 'ਤੇ ਕੀਤੀ ਹੈ। ਤੇ ਅਸ਼ਵਗੰਧਾ ਇਜ਼ ਸਮਥਿੰਗ ਐਲਸ। ਅਸ਼ਵਗੰਧਾ ਤਾਂ ਤੁਹਾਡੀਆਂ ਸਾਰੀਆਂ ਧਾਤਾਂ ਨੂੰ ਪੁਸ਼ਟ ਕਰਨਾ, ਉਹਨੇ ਹੌਲੀ ਹੌਲੀ 15-20 ਦਿਨ, ਮਹੀਨਾ 2 ਮਹੀਨੇ ਲਗਾਉਣੇ ਨੇ। ਪਰ ਜਿਹੜੀ ਵਿਆਗਰਾ ਹੈ ਉਹਨੇ ਇੱਕ ਦਿਨ ਕੰਮ ਕਰਨਾ, ਘੰਟਾ ਕੰਮ ਕਰਨਾ, ਉਸ ਤੋਂ ਬਾਅਦ ਨਹੀਂ ਕਰਨਾ। ਤੇ ਉਹ ਕੋਈ ਪਰਮਾਨੈਂਟ ਇਲਾਜ ਨਹੀਂ। ਤੇ ਇਸ ਲਈ ਉਹ ਤਰੀਕਾ ਨਹੀਂ ਹੈਗਾ। ਇਰੈਕਟਾਈਲ ਡਿਸਫੰਕਸ਼ਨ ਤੋਂ ਇਲਾਵਾ ਵੀ ਜਿਹੜੀਆਂ ਪ੍ਰੋਬਲਮ ਨੇ, ਲੋ ਸਪਰਮ ਕਾਊਂਟ ਹੋ ਗਿਆ ਜਾਂ ਇਹੋ ਜਿਹੀਆਂ ਈਵਨ ਸੈਕਸ਼ੂਅਲੀ ਟਰਾਂਸਮਿਟਡ ਡਿਜ਼ੀਜ਼ਸ ਵੀ ਨੇ, ਜਾਂ ਡਾਇਬਟਿਕ ਕਰਕੇ ਵੀ ਇਰੈਕਟਾਈਲ ਡਿਸਫੰਕਸ਼ਨ ਹੋ ਜਾਂਦਾ ਹੈ। ਜਿਹੜੀਆਂ ਨਰਵਸ ਵੀਕ ਹੋ ਜਾਂਦੀਆਂ, ਸ਼ੂਗਰ ਕਰਕੇ ਨਰਵਸ ਵੀਕ ਹੋ ਜਾਂਦੀਆਂ ਨੇ, ਉਹ ਨਰਵਸ ਨੂੰ ਸਟਰੈਂਥਨ ਕਰਨ ਵਾਸਤੇ ਵੀ ਕਈ ਹਰਬਸ ਨੇ। ਤੇ ਜਿਹੜੇ ਨਰਵਸ ਸਿਸਟਮ ਦੀ ਜਿਨ੍ਹਾਂ ਨੂੰ ਹੋਰ ਪ੍ਰੋਬਲਮ ਹੁੰਦੀ ਆ, ਉਹਨਾਂ ਨੂੰ ਵੀ ਇਰੈਕਟਾਈਲ ਡਿਸਫੰਕਸ਼ਨ ਹੁੰਦਾ ਜੀ? ਬਿਲਕੁਲ ਜੀ। ਕਈਆਂ ਨੂੰ ਐਂਗਜ਼ਾਇਟੀ ਨਿਊਰੋਸਿਸ ਕਰਕੇ ਵੀ ਇਰੈਕਟਾਈਲ ਡਿਸਫੰਕਸ਼ਨ ਹੁੰਦਾ। ਕਈਆਂ ਨੂੰ ਹੋਰ ਕਈ ਨਰਵਸ ਦੀਆਂ ਵੀਕਨੈਸ ਹੁੰਦੀਆਂ ਨੇ, ਉਹਨਾਂ ਕਰਕੇ ਵੀ ਇਰੈਕਸ਼ਨ ਪ੍ਰੋਬਲਮ ਆ ਜਾਂਦੀ ਹੈ। ਤੇ ਉਹਨਾਂ ਨੂੰ ਫਿਰ ਅਸੀਂ ਉਸ ਹਿਸਾਬ ਨਾਲ ਮੈਡੀਸਿਨ ਦੇ ਦਿੰਦੇ ਹਾਂ। ਡਾਕਟਰ ਸਾਹਿਬ, ਇੱਕ ਚੀਜ਼ ਜਿਹੜੀ ਆਪਾਂ ਨੇ ਗੱਲ ਕੀਤੀ ਹੈ ਇਰੈਕਟਾਈਲ ਡਿਸਫੰਕਸ਼ਨ ਦੀ, ਉਹਦੇ ਵਿੱਚ ਇਹ ਇਰੈਕਟਾਈਲ ਡਿਸਫੰਕਸ਼ਨ ਮਤਲਬ ਨਾਮਰਦਗੀ ਇਹੀ ਸਮਝਿਆ ਜਾਂਦਾ। ਕੀ ਇਰੈਕਟਾਈਲ ਡਿਸਫੰਕਸ਼ਨ ਜਿਹੜਾ ਹੈ ਇਹ ਇੱਕ ਮਰਦਾਨਾ ਰੂਪ ਹੈ, ਲੇਕਿਨ ਕੀ ਇਸ ਤਰ੍ਹਾਂ ਦੀ ਸਮੱਸਿਆ ਜਿਹੜੀ ਔਰਤਾਂ ਦੇ ਵਿੱਚ ਵੀ ਹੁੰਦੀ ਹੈਗੀ ਹੈ? ਦੇਖੋ, ਇਰੈਕਸ਼ਨ ਦਾ ਮਤਲਬ ਹੈ ਕਿ ਹਾਰਡਨੈਸ ਹੋਣਾ ਜਾਂ ਕਹਿੰਦੇ ਨੇ ਸਟਰੈਂਥ ਆਣਾ। ਉਹ ਔਰਤਾਂ ਦੇ ਵਿੱਚ ਇਹ ਹੋ ਸਕਦਾ ਕਿ ਲਾਸ ਆਫ ਲਿਬਿਡੋ ਹੋਏ, ਡਿਜ਼ਾਇਰ ਦੀ ਕਮੀ ਹੋਵੇ। ਉਹਨੂੰ ਅਸੀਂ ਇਰੈਕਟਾਈਲ ਡਿਸਫੰਕਸ਼ਨ ਨਹੀਂ ਕਹਾਂਗੇ, ਉਹਨੂੰ ਕਹਾਂਗੇ ਲਾਸ ਆਫ ਲਿਬਿਡੋ, ਕਿ ਸੈਕਸ਼ੂਅਲ ਇੰਟੈਲੀਜੈਂਸ ਦੇ ਵਿੱਚ ਡਿਜ਼ਾਇਰ ਖਤਮ ਹੋ ਗਈ। ਓਬਵੀਅਸਲੀ ਅਗਰ ਕਿਸੇ 'ਚ ਡਿਜ਼ਾਇਰ ਖਤਮ ਹੋ ਗਈ, ਉਹਦੇ ਬਹੁਤ ਸਾਰੇ ਮਾਨਸਿਕ ਕਾਰਨ ਵੀ ਹੋ ਸਕਦੇ ਨੇ। ਕੋਈ ਸਟ੍ਰੈਸ ਹੋਏ, ਕੋਈ ਐਂਗਜ਼ਾਇਟੀ ਹੋਏ, ਕੋਈ ਫੀਲਿੰਗ ਨਾ ਹੋਏ, ਕੋਈ ਹਸਬੈਂਡ ਦੇ ਪ੍ਰਤੀ ਕੋਈ ਨੈਗੇਟਿਵਿਟੀ ਹੋਵੇ, ਅਟਰੈਕਸ਼ਨ ਨਾ ਹੋਵੇ। ਤੇ ਮੇਲ ਦੀ ਸਾਈਕੋਲੋਜੀ ਡਿਫਰੈਂਟ ਹੈ, ਫੀਮੇਲ ਦੀ ਡਿਫਰੈਂਟ ਹੈ। ਮੇਲ ਦਾ ਅਗਰ ਤੁਸੀਂ ਬ੍ਰੇਨ ਸਟੱਡੀ ਕਰੋ ਤਾਂ ਉਹਨੂੰ 90% ਆਫ ਦਾ ਬ੍ਰੇਨ ਜਿਹੜਾ ਹੈ ਉਹਦੇ 'ਚ ਜ਼ਿਆਦਾਤਰ ਮੇਲ ਦੇ ਸੈਕਸ ਭਰਿਆ ਹੁੰਦਾ ਹੈ, ਸ਼ਰਾਰਤਾਂ ਸੁਣਦੀਆਂ ਹੁੰਦੀਆਂ। ਜਿਹੜੀਆਂ ਫੀਮੇਲ ਆ ਉਹਨਾਂ ਦੇ 90% ਆਫ ਬ੍ਰੇਨ 'ਚ ਉਹਨਾਂ ਦੇ ਹੋਰ ਕੁਕਿੰਗ ਲਗਾ ਲਓ, ਸ਼ਾਪਿੰਗ ਲਗਾ ਲਓ, ਟਰੈਵਲ ਲਗਾ ਲਓ, ਘੁੰਮਣਾ, ਬਿਊਟੀਫਿਕੇਸ਼ਨ ਲਗਾ ਲਓ। ਇਹ ਦੁਨੀਆ ਚੱਲ ਫੀਮੇਲਸ ਕਰਕੇ ਰਹੀ ਹੈ। ਜਿੰਨੇ ਸ਼ਾਪਿੰਗ ਮਾਲ ਨੇ ਸਾਰੇ ਫੀਮੇਲਸ ਕਰਕੇ। ਮੇਲ ਨੂੰ ਕਦੇ ਨਹੀਂ ਦੇਖਿਆ ਕਿ ਕਿਸੇ ਨੂੰ ਇੱਕ ਦੂਜੇ ਨੂੰ ਕਹਿ ਰਹੇ ਨੇ ਚਲੋ ਸ਼ਾਪਿੰਗ ਕਰਨ ਚੱਲੀਏ, ਹੈ ਨਾ। ਅਤੇ ਕਦੀ ਕਿਸੇ ਤਾਂ ਮੇਲਸ ਦੀ ਨੈਚੁਰਲ ਟੈਂਡੈਂਸੀ ਹੈ ਕਿ ਉਹਨੇ ਇੱਕ ਕੀ ਕਹਿੰਦੇ ਨੇ ਉਹਨੂੰ, ਪ੍ਰੋਵਾਈਡਰ ਹੈ, ਇੱਕ ਐਵੋਲੂਸ਼ਨ ਬਣਿਆ ਮੁਹੱਈਆ ਕਰਵਾਉਣਾ। ਉਹਨੇ ਫੂਡ ਦਾ ਅਰੇਂਜਮੈਂਟ ਮੇਲ ਨਾਲ ਕਰਨਾ, ਸ਼ੈਲਟਰ ਦਾ ਅਰੇਂਜਮੈਂਟ ਮੇਲ ਨਾਲ ਕਰਨਾ। ਤਾਂ ਮੈਂ ਇਸ ਵੀਡੀਓ ਦੇ ਮਾਧਿਅਮ 'ਚ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਇਹਨਾਂ ਵੱਲ ਇੰਡਲਜ ਹੋ, ਸੈਕਸੁਅਲ ਰਿਲੇਸ਼ਨਸ਼ਿਪ ਵਧਾਓ ਆਪਣੇ, ਦੈਟ ਇਜ਼ ਰੋਂਗ। ਆਪਣੇ ਪਰਿਵਾਰ ਨੂੰ ਵਧਾਉਣ ਵਾਸਤੇ ਤੁਹਾਨੂੰ ਅਗਰ ਕੋਈ ਸਮੱਸਿਆ ਜੈਨੂਨ ਹੈਗੀ ਹੈ, ਦੈਨ ਓਨਲੀ ਆਈ ਕੈਨ ਹੈਲਪ ਯੂ। ਅਗਰ ਜੈਨੂਨ ਪ੍ਰੋਬਲਮ ਹੈ, ਅਗਰ ਤੁਸੀਂ ਸੈਕਸੁਅਲੀ ਇੰਡਲਜ ਹੋਣਾ ਤਾਂ ਆਈ ਡੋਂਟ ਕਮ ਟੂ ਮੀ, ਦੈਟ ਇਜ਼ ਨਾਟ ਮਾਈ ਡੋਮੇਨ, ਮੈਂ ਨਹੀਂ ਕਰਨਾ ਚਾਹੁੰਦਾ ਉਹ। ਅਤੇ ਅਗਰ ਰੀਅਲੀ 'ਚ ਕਿਸੇ ਨੂੰ ਵੀਕਨੈਸ ਹੈ, ਕਿਸੇ ਦੀ ਫੈਮਿਲੀ ਅੱਗੇ ਗਰੋਥ ਨਹੀਂ ਹੋ ਰਹੀ, ਕੋਈ ਰੀਅਲ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਜਾਂ ਫੈਮਿਲੀ ਜਿਹੜੀ ਹੈ ਇਹਦੇ ਕਰਕੇ ਡਿਸਟਰਬ ਹੋ ਗਿਆ, ਟੁੱਟਣ ਤੱਕ ਆ ਗਿਆ ਤਾਂ ਹਾਂ, ਉਹ ਦੈਨ ਵੀ ਕੈਨ ਬੀ, ਦੈਨ ਆਈ ਵਿਲ ਬੀ ਹੈਲਪਫੁਲ। ਫਿਰ ਮੈਂ ਹੈਲਪਫੁਲ ਹੈਗਾ ਮੈਂ ਡੈਫੀਨੇਟਲੀ। ਜਾਂ ਵੀਕਨੈਸ ਵੈਸੇ ਹੀ ਜਨਰਲ ਪੇਸ਼ੈਂਟ ਜਿਹੜਾ ਉਹ ਬਿਮਾਰ ਹੈ, ਉਹ ਇਰੈਕਸ਼ਨ ਨਹੀਂ ਹੋ ਰਹੀ ਉਹਦੇ, ਤਾਂ ਦੈਟ ਮੀਨਸ ਕੋਈ ਪ੍ਰੋਬਲਮ ਹੈ ਉਹਨੂੰ। ਔਰ ਜੈਨੂਨਲੀ ਮੈਂ ਆਈ ਕੈਨ ਰਿਕਮੈਂਡ ਕੁਛ ਹਰਬਸ ਦੇ ਸਕਦਾ ਮੈਂ ਉਹਨਾਂ ਨੂੰ, ਜਿਹਦੇ ਨਾਲ ਉਹ ਠੀਕ ਹੋ ਜਾਣਗੇ। ਡਾਕਟਰ ਸਾਹਿਬ, ਕੀ ਸਿਰਫ ਜਿਹੜੀ ਇਰੈਕਟਾਈਲ ਡਿਸਫੰਕਸ਼ਨ ਜਾਂ ਫਿਰ ਆਪਾਂ ਡਿਜ਼ਾਇਰ ਦੀ ਕਮੀ ਜਿਹੜੀ ਔਰਤਾਂ ਦੀ ਹੈ, ਇਹੀ ਇੱਕ ਬੋਡੀ ਦੇ ਵਿੱਚ ਇੱਕ ਕਮੀ ਆਉਂਦੀ ਆ, ਜਾਂ ਫਿਰ ਇਸ ਤਰ੍ਹਾਂ ਜੇਕਰ ਕਮਜ਼ੋਰੀ ਆਵੇ ਤਾਂ ਉਹਦੇ ਨਾਲ ਬੋਡੀ ਦੇ ਵਿੱਚ ਹੋਰ ਵੀ ਬਹੁਤ ਸਾਰੇ ਵਿਕਾਰ ਪੈਦਾ ਹੋ ਜਾਂਦੇ ਨੇ?
ਜਿੱਦਾਂ ਮੈਂ ਤੁਹਾਨੂੰ ਦੱਸਿਆ 7 ਧਾਤੂਆਂ ਦਾ ਸਾਰ ਹੈ, 6-7 ਸ਼ੁਕਰ ਧਾਤੂ। ਇਸ ਤਰ੍ਹਾਂ ਅਗਰ ਇਹਨਾਂ 'ਚ ਕਮੀ ਆ ਜਾਂਦੀ ਹੈ ਤਾਂ ਬਾਕੀ ਵੀ ਆਫ ਕੋਰਸ ਫਿਰ ਹੱਡੀਆਂ 'ਚ ਵੀ ਕਮੀ ਆ ਗਈ, ਬੋਨਸ ਵੀ ਆ ਗਈ, ਵੀਕਨੈਸ, ਟਾਇਰਡਨੈਸ ਰਹੇਗੀ, ਥਕਾਵਟ ਰਹੇਗੀ, ਔਰ ਕਿਸੇ ਕੰਮ ਨੂੰ ਨਾ ਕਰਨ ਦੀ ਇੱਛਾ ਹੋਏਗੀ। ਇਹ ਸਾਰੀਆਂ ਵੀਕਨੈਸਿਸ ਆ ਜਾਂਦੀਆਂ ਨੇ। ਔਰ ਇੱਕ ਹੋਰ ਮੈਂ ਯੰਗ ਲੜਕੇ ਜਿਹੜੇ ਨੇ ਉਹ ਗਲਤ ਆਦਤਾਂ 'ਚ ਪੈ ਕੇ ਆਪਣਾ ਸ਼ੁਕਰ ਦਾ ਨਾਸ਼ ਕਰ ਰਹੇ ਨੇ, ਉਹਨਾਂ ਨੂੰ ਵੀ ਮੈਂ ਪੇਰੈਂਟਸ ਨੂੰ ਚਾਹਾਂਗਾ ਕਿ ਉਹਨਾਂ ਨੂੰ ਸੈਕਸ਼ੂਅਲ ਐਜੂਕੇਸ਼ਨ ਨਾਲ ਦੀ ਨਾਲ ਦੇਣੀ ਸ਼ੁਰੂ ਕਰ ਦਿਆ ਕਰਨ। 8ਵੀਂ 9ਵੀਂ ਦੇ ਵਿੱਚ ਜਿਹੜੇ ਬॉयਜ਼ ਨੇ ਜਾਂ 10ਵੀਂ ਦੇ ਵਿੱਚ ਉਹ ਆ ਕੇ ਗਲਤ ਸੰਗਤਾਂ 'ਚ ਪੈ, ਜਿੱਦਾਂ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਡਰੱਗਸ ਨਹੀਂ ਖਾਣੀਆਂ ਤੁਸੀਂ, ਇੱਦਾਂ ਹੀ ਉਹਨਾਂ ਨੂੰ ਇਹ ਵੀ ਦੱਸਣਾ ਹੈ ਕਿ ਇਹ ਸ਼ੁਕਰ ਧਾਤੂ ਦਾ ਅਸੀਂ ਵੇਸਟ ਨਹੀਂ ਕਰਨਾ। ਇਹ ਤੁਹਾਡੀ ਬਾਡੀ ਦਾ ਇੱਕ ਤਰ੍ਹਾਂ ਦਾ ਨਾ ਇੱਕ ਪਾਵਰ ਹੈ, ਉਸ ਪਾਵਰ ਨੂੰ ਤੁਸੀਂ ਵੇਸਟ ਨਹੀਂ ਕਰਨਾ। ਤੇ ਜਿਹੜੇ ਆਲਰੇਡੀ ਕੋਈ ਲੋਕੀ ਵੇਸਟ ਕਰ ਚੁੱਕੇ ਨੇ, ਔਰ ਕਈ ਸਾਡੇ ਕੋਲ ਪੇਸ਼ੈਂਟ ਆਉਂਦੇ ਉਹਨਾਂ ਨੂੰ ਡਿਪਰੈਸ਼ਨ, ਐਂਗਜ਼ਾਇਟੀ ਹੈ ਕਿ ਸਰ ਅਸੀਂ ਤਾਂ ਵੇਸਟ ਕਰ ਦਿੱਤਾ, ਅਸੀਂ ਸਾਡੇ ਤੋਂ ਗਲਤੀ ਹੋ ਗਈ ਔਰ ਉਸ ਗਲਤੀ ਦਾ ਖਮਿਆਜਾ ਅਸੀਂ ਅੱਜ ਤੱਕ ਭੁਗਤ ਰਹੇ ਹਾਂ। ਤੁਸੀਂ ਇੱਦਾਂ ਨਹੀਂ ਸੋਚਣਾ ਵੀ ਤੁਸੀਂ ਬਹੁਤ ਕੋਈ ਗਲਤੀ ਕਰ ਚੁੱਕੇ ਹੋ ਤੇ ਤੁਸੀਂ ਇੱਦਾਂ ਹੋ ਗਿਆ ਤੁਹਾਡੇ ਨਾਲ, ਹੁਣ ਠੀਕ ਨਹੀਂ ਹੋ ਸਕਦਾ। ਇਸ ਤਰ੍ਹਾਂ ਨਹੀਂ ਸੋਚਣਾ, ਡਿਪਰੈਸ਼ਨ 'ਚ ਨਹੀਂ ਜਾਣਾ ਔਰ ਆਪਣੇ ਆਪ ਨੂੰ ਕੋਸਣਾ ਵੀ ਨਹੀਂ, ਗਿਲਟੀ 'ਚ ਵੀ ਨਹੀਂ ਜਾਣਾ। ਜੋ ਤੁਸੀਂ ਕਰ ਬੈਠੇ ਹੋ ਉਹ ਤੁਸੀਂ ਅੱਗੇ ਤੋਂ ਇਸ ਚੀਜ਼ ਨੂੰ ਅੰਡਰਸਟੈਂਡ ਕਰੋ ਵੀ ਇਹਨੂੰ ਅਸੀਂ ਠੀਕ ਕਿੱਦਾਂ ਕਰਨਾ ਹੈਗਾ, ਤੇ ਇਲਾਜ ਹੈਗਾ, ਤੇ ਇਹਦਾ ਇਲਾਜ ਪੋਸੀਬਲ ਹੈਗਾ, ਉਹਨੂੰ ਤੁਸੀਂ ਇਲਾਜ ਕਰਾਓ, ਬਸ ਦੈਟਸ ਇਟ। ਇਲਾਜ ਪੋਸੀਬਲ ਹੈ। ਹੁਣ ਆਈਏ ਇਲਾਜ ਵੱਲ। ਹਾਂਜੀ ਡਾਕਟਰ ਚੌਹਾਨ, ਤੁਸੀਂ ਜਦੋਂ ਅਸੀਂ ਆਪਾਂ ਇਹ ਪ੍ਰੋਗਰਾਮ ਸ਼ੁਰੂ ਕੀਤਾ ਸੀ ਇਸ ਵੀਡੀਓ ਦੇ ਵਿੱਚ, ਉਸ ਤੋਂ ਪਹਿਲਾਂ ਤੁਸੀਂ ਮੈਨੂੰ ਪ੍ਰੋਡਕਟ ਦਿਖਾਇਆ ਸੀ ਟਰੱਕਰਸ ਬੂਸਟ। ਹਾਂਜੀ ਹਾਂਜੀ। ਤੇ ਮੈਂ ਤੁਹਾਨੂੰ ਇਹ ਪੁੱਛਿਆ ਸੀਗਾ ਵੀ ਟਰੱਕ ਬਣਿਆ ਹੋਇਆ ਕਿ ਟਰੱਕ ਨੂੰ ਧੱਕਾ ਲਾਉਂਦਾ ਇਹ ਬੰਦਾ ਖਾ ਪੀ ਕੇ ਕੈਪਸੂਲ ਜਾਂ ਕੀ ਚੀਜ਼ ਹੈ ਇਹ? ਤੇ ਤੁਸੀਂ ਦੱਸਿਆ ਸੀਗਾ ਵੀ ਨਹੀਂ ਆਪਾਂ ਇਹਨੂੰ ਵੀਡੀਓ ਦੇ ਵਿੱਚ ਹੀ ਦੱਸਾਂਗੇ, ਸਿੱਧਾ ਤੁਸੀਂ ਵੀਡੀਓ ਤੋਂ ਸਟਾਰਟ ਕਰ ਤਾਂ ਥੋੜਾ ਦੱਸੋਗੇ ਇਹਦੇ ਬਾਰੇ ਕੀ ਚੀਜ਼ ਹੈ ਇਹ? ਦੇਖੋ ਜੀ, ਇਹਦਾ ਨਾਂ ਤਾਂ ਟਰੱਕਰ ਬੂਸਟ ਰੱਖ ਦਿਓ ਜਾਂ ਇਹਦਾ ਨਾਂ ਕੋਈ ਅਗਰ ਅਸੀਂ ਨਾਂ ਰੱਖ ਦਈਏ ਵਾਜੀਕਰਨ ਯੋਗ ਤੇ ਕਿਸੇ ਨੂੰ ਸਮਝ ਨਹੀਂ ਆਉਣਾ। ਅਸੀਂ ਕੋਈ ਰਸਾਇਣ ਉਸ ਦੀ ਯੋਗ ਕਰ ਦਈਏ ਉਹ ਵੀ ਨਹੀਂ ਸਮਝ ਆਉਣਾ। ਤੇ ਅੱਜ ਕੱਲ੍ਹ ਦੀ ਭਾਸ਼ਾ ਦੇ ਹਿਸਾਬ ਨਾਲ ਇਹਦਾ ਨਾਂ ਰੱਖਿਆ ਟਰੱਕਰ ਬੂਸਟ। ਦਾ ਮਤਲਬ ਇਹ ਹੈ ਕਿ ਇਹਦੇ ਜੜੀਆਂ ਬੂਟੀਆਂ ਉਹੀ ਕਲਾਸੀਕਲ ਨੇ, ਅੱਜ ਤੋਂ 5000 ਸਾਲ ਪਹਿਲਾਂ ਜਿਹੜੀਆਂ ਜੜੀਆਂ ਬੂਟੀਆਂ ਯੂਜ਼ ਅਸੀਂ ਕਰਦੇ ਸੀ, ਉਹੀ ਕਿਤਾਬਾਂ 'ਚੋਂ ਕੱਢੀਆਂ ਜੜੀਆਂ ਬੂਟੀਆਂ ਨੇ, ਇਹਦਾ ਉਹੀ ਪਾਈਆਂ ਨੇ, ਉਹਨਾਂ ਨੂੰ ਵੀ ਸਟਰੋਂਗ ਬਣਾ ਕੇ ਉਹਨਾਂ ਦਾ ਸੱਤ ਕੱਢ ਕੇ ਪਾਇਆ। ਇਹਦਾ ਨਾਂ ਟਰੱਕਰ ਬੂਸਟ ਇਸ ਲਈ ਰੱਖਿਆ ਕਿਉਂਕਿ ਟਰੱਕ ਡਰਾਈਵਰ ਬਹੁਤ ਨੇ ਉੱਥੇ ਅਮਰੀਕਾ ਔਰ ਕੈਨੇਡਾ 'ਚ। ਸਾਡੇ ਕੁਝ ਆਊਟਲੈਟਸ ਹੈਗੇ ਨੇ ਅਮਰੀਕਾ ਕੈਨੇਡਾ 'ਚ, ਉੱਥੋਂ ਦੀ ਡਿਮਾਂਡ ਆਈ ਸੀ ਕਿ ਜਿਹੜੇ ਟਰੱਕ ਡਰਾਈਵਰ ਨੇ ਉਹਨਾਂ ਨੂੰ ਉਹਦਾ ਸਟੈਮਨਾ ਉਹਨਾਂ ਨੂੰ ਬਹੁਤ ਚਾਹੀਦਾ ਹੁੰਦਾ, ਉਹ ਬਹੁਤ ਮਿਹਨਤ ਕਰਦੇ ਨੇ ਤੇ ਉਹਨਾਂ ਨੂੰ ਸਟਰੈਂਥ ਚਾਹੀਦੀ ਹੈ। ਤਾਂ ਉਹਨਾਂ ਦੀ ਧਾਤੂਆਂ ਨੂੰ ਜਾਂ ਉਹਨਾਂ ਦੇ ਸ਼ੁਕਰ ਨੂੰ ਸਟਰੈਂਥਨ ਕਰਨ ਵਾਸਤੇ, ਸ਼ੁਕਰ ਧਾਤੂ ਨੂੰ ਸਟਰੈਂਥ ਕਰਨਾ ਮਤਲਬ ਸਾਰੀਆਂ ਧਾਤੂਆਂ ਨੂੰ, ਅਗਰ ਰਸ ਰਕਤ ਮਾਸ ਮੇਦ ਅਸਥੀ ਮজ্ਜਾ ਸਾਰਿਆਂ ਨੂੰ ਸਟਰੈਂਥਨ ਕਰਨਾ। ਤੇ ਅਸੀਂ ਉਹਨਾਂ ਵਾਸਤੇ ਪ੍ਰੋਡਕਟ ਡਿਵੈਲਪ ਕੀਤਾ ਸੀਗਾ ਕਿ ਤਾਂ ਕਿ ਉਹਨਾਂ ਨੂੰ ਤਾਕਤ ਮਿਲੇ। ਤੇ ਉਹਦਾ ਨਾਮ ਇਸ ਲਈ ਟਰੱਕਰ ਬੂਸਟ ਰੱਖਤਾ ਕਿ ਜਿਹੜੇ ਟਰੱਕ ਡਰਾਈਵਰ ਨੇ ਉਹਨਾਂ ਨੂੰ ਬੂਸਟ ਮਿਲੇ, ਇੱਕ ਤਾਕਤ ਮਿਲੇ। ਪਰ ਇਹਦਾ ਮਤਲਬ ਇਹ ਨਹੀਂ ਕਿ ਇਹ ਸਿਰਫ ਟਰੱਕ ਡਰਾਈਵਰ ਹੀ ਖਾ ਸਕਦੇ ਨੇ। ਅਮਰੀਕਾ ਕੈਨੇਡਾ ਦੇ, ਇੰਡੀਆ ਦੇ ਨਾਰਮਲ ਪਬਲਿਕ ਵੀ ਖਾ ਸਕਦੀ ਹੈ ਜਿਹੜੇ ਲੋਕੀ ਸਟੈਮਿਨਾ ਵਧਾਉਣਾ ਚਾਹੁੰਦੇ ਨੇ। ਸਟਰੈਂਥ ਇਹਦਾ ਤੁਸੀਂ ਸਟੈਮਿਨਾ ਬੂਸਟ ਰੱਖ ਲਓ, ਇਰੈਕਟਾਈਲ ਡਿਸਫੰਕਸ਼ਨ ਬੂਸਟ ਰੱਖ ਲਓ ਜਾਂ ਕੋਈ ਵੀ ਨਾਮ ਸਮਝ ਕੇ। ਬੇਸਿਕਲੀ ਇਹਦਾ ਪਰਪਸ ਇਹ ਹੈ ਕਿ ਧਾਤੂਆਂ ਦੀ ਪੁਸ਼ਟੀ ਕਰਨਾ, ਇਰੈਕਟਾਈਲ ਡਿਸਫੰਕਸ਼ਨ ਨੂੰ ਦੂਰ ਕਰਨਾ ਔਰ ਸਟਰੈਂਥ ਦੇਣਾ। ਭਾਵੇਂ ਇਹਦਾ ਨਾਮ ਸਾਂਡੇ ਦੇ ਕੈਪਸੂਲ ਰੱਖ ਲਓ। ਹਾਂ, ਕਈ ਲੋਕਾਂ ਨੇ ਰੱਖੇ ਵੀ ਹੋਣੇ, ਮੈਨੂੰ ਨਹੀਂ ਪਤਾ, ਪਰ ਇਹ ਕਾਫੀ ਪਪੂਲਰ ਹੈਗਾ ਓਵਰਆਲ। ਤੇ ਬੇਸਿਕਲੀ ਧਾਤੂ ਪੁਸ਼ਟੀ ਕਰ ਹੈ। ਡਾਕਟਰ ਸਾਹਿਬ, ਤੁਸੀਂ ਆਪਾਂ ਵੀਡੀਓ ਦੇ ਵਿੱਚ ਇੱਕ ਗੱਲ ਕੀਤੀ ਸੀ ਕਿ ਚਵਨ ਰਿਸ਼ੀ ਦੇ ਬਾਰੇ ਗੱਲ ਕੀਤੀ ਸੀ। ਚਵਨ ਰਿਸ਼ੀ ਦੇ ਨੂੰ ਜਿਹੜਾ ਫਾਰਮੂਲਾ ਤਿਆਰ ਕਰਕੇ ਦਿੱਤਾ ਸੀ, ਉਹ ਫਾਰਮੂਲਾ ਤੁਸੀਂ ਇੱਥੇ ਯੂਜ਼ ਕੀਤਾ ਕਿ ਜੋ ਬੁੱਕਸ ਦੇ ਵਿੱਚ ਚਵਨ ਰਿਸ਼ੀ ਦੇ ਫਾਰਮੂਲੇ, ਚਵਨ ਪ੍ਰਾਸ਼ ਬਣਾਉਣ ਵਾਲਾ ਫਾਰਮੂਲਾ ਸੀ, ਕਿ ਉਹੀ ਹੈਗਾ ਇਹ ਵਾਲਾ? ਤੁਸੀਂ ਇਹਨੂੰ ਸਿਰਫ ਉਹੀ ਨਾ ਸਮਝੋ, ਇਹ ਉਸ ਤੋਂ ਵੱਧ ਹੈਗਾ। ਅੱਛਾ। ਉਹਦਾ ਕਾਰਨ ਇਹ ਹੈ ਕਿਉਂਕਿ ਉਸ ਟਾਈਮ ਦੇ ਉੱਤੇ ਜਿਹੜੀਆਂ ਚੀਜ਼ਾਂ ਸੀਗੀਆਂ, ਉਸ ਤੋਂ ਬਾਅਦ ਹੋਰ ਵੀ ਰਿਸਰਚ ਹੋਈ ਹੋਏਗੀ, ਹੋਰ ਵੀ ਹੋਈ ਹੋਏਗੀ। ਅਸੀਂ ਉਹਨੂੰ ਮੋਡੀਫਾਈ ਕਰਕੇ ਅਸੀਂ ਆਪਣੇ ਹਿਸਾਬ ਦੇ ਨਾਲ ਇਹਨੂੰ ਬਣਾਇਆ ਔਰ ਇਹ ਇਨਸਟੈਂਟ ਰਿਜ਼ਲਟ ਦੇ ਰਿਹਾ। ਵਿਦਿਨ ਤੁਸੀਂ ਇਹਨੂੰ ਯੂਜ਼ ਕਰਨਾ ਸ਼ੁਰੂ ਕਰੋ, ਹਫ਼ਤੇ 10 ਦਿਨ ਬਾਅਦ ਤੁਹਾਨੂੰ ਸਟੈਮਿਨਾ ਮਹਿਸੂਸ ਹੋਣਾ ਸ਼ੁਰੂ ਹੋ ਜਾਏਗਾ। ਇਹ ਇੱਦਾਂ ਨਹੀਂ ਹੈ ਕਿ ਤੁਸੀਂ ਗੋਲੀਆਂ 2 ਖਾ ਕੇ, ਜਿੱਦਾਂ ਇਹ ਵਿਆਗਰਾ ਟਾਈਪ ਨਹੀਂ ਹੈ। ਤੁਸੀਂ ਇਹ ਨਾ ਸਮਝਣਾ ਕਿ ਜਿੱਦਾਂ ਵਿਆਗਰਾ ਖਾਧੀ ਤੇ ਫਟਾਫਟ ਤੁਸੀਂ ਆਪਣਾ ਪ੍ਰੋਬਲਮ ਸੋਲਵ ਹੋ ਗਈ। ਔਰ ਵਿਆਗਰਾ ਵਰਗੇ ਸਾਈਡ ਇਫੈਕਟ ਵੀ ਹੈ ਨਹੀਂ। ਗੋਲੀ ਅੰਦਰ ਦਮ ਚਲਾਉਂਦਾ ਵਾਲਾ ਨਾ ਜੀ ਨਾ, ਉਹ ਨਹੀਂ ਕਰਨਾ। ਇਹ ਧਾਤੂ ਪੁਸ਼ਟੀਕਾਰ ਹੈ। ਸਾਡੀਆਂ ਹੌਲੀ ਹੌਲੀ ਜਿੱਦਾਂ ਪੇਟ ਨੂੰ ਖੁਰਾਕ ਲੱਗਦੀ ਹੈ, ਇਹ ਤੁਹਾਨੂੰ ਕੁਦਰਤੀ ਤੌਰ 'ਤੇ ਸਟਰੈਂਥ ਦੇਗੀ, ਸਟੈਮਿਨਾ ਬਣਾਏਗੀ ਤੁਹਾਡਾ। ਜਿੱਦਾਂ ਵਰਾਹੀ ਕੰਦ ਹੈ,
ਵਰਾਹੀ ਇੱਕ ਜੜੀ ਬੂਟੀ ਹੈ ਜਿਹੜੀ ਕਿ ਬਹੁਤ ਜ਼ਿਆਦਾ ਸਟਰੋਂਗ ਸਟੈਮਿਨਾ ਹੈਗਾ। ਮੂਸਲੀ ਹੈ ਇਹਦੇ 'ਚ ਹੈ, ਗੋਖਰੂ ਇਹਨੂੰ ਭਖੜਾ ਕਹਿੰਦੇ ਨੇ। ਟ੍ਰਿਬਲਸ ਜਿਹੜਾ ਬਲਗਾਰੀਆ ਦਾ ਟ੍ਰਿਬਲਸ ਜਿਹੜਾ ਉਹ ਕਾਫੀ ਇੰਪੋਰਟੈਂਟ ਮੰਨਿਆ, ਉੱਥੇ ਬਹੁਤ ਪਪੂਲਰ ਹੈ ਬਲਗਾਰੀਆ 'ਚ, ਹੈ ਨਾ। ਉਸ ਤੋਂ ਵੀ ਬੈਟਰ ਅਸੀਂ ਸਟੈਂਡਰਡ ਦਾ ਇਹਦੇ 'ਚ ਯੂਜ਼ ਕੀਤਾ ਹੈਗਾ। ਅਤੇ ਇਹ ਸਾਡਾ ਪ੍ਰੋਡਕਟ ਜਿਹੜਾ ਨਾ ਯੂਰਪ 'ਚ ਵੀ ਬਹੁਤ ਚੱਲਦਾ ਹੈ, ਸਿਰਫ ਅਮਰੀਕਾ ਕੈਨੇਡਾ ਨਹੀਂ, ਯੂਰਪ 'ਚ ਵੀ ਲੋਕੀ ਟਰੱਕ ਬਹੁਤ ਚਲਾਉਂਦੇ ਨੇ ਅਤੇ ਉਹ ਟਰੱਕ ਚਲਾ ਸਕਣ ਔਰ ਉਹਨਾਂ ਦੀ ਐਨਰਜੀ ਬਰਕਰਾਰ ਰਹੇ, ਇਸ ਲਈ ਅਸੀਂ ਇਹਦਾ ਨਾਂ ਟਰੱਕਰ ਬੂਸਟ ਰੱਖਿਆ। ਅੱਛਾ, ਇਹ ਕਿੰਨੀ ਡੋਜ਼ ਇਹਦੀ ਅਤੇ ਕਿੰਨੀ ਦੇਰ ਦੇ ਵਿੱਚ ਲੈਣੀ ਹੈ ਅਤੇ ਉਹਦਾ ਵੀ ਥੋੜ੍ਹਾ ਦੱਸ ਦਿਓ। ਇਹ 2 ਕੈਪਸੂਲ ਇਹਦੇ ਪਰ ਡੇ ਲੈ ਲੈਣ ਇਕੱਠੇ ਹੀ ਐਨੀ ਟਾਈਮ, ਚਾਹੇ ਸਵੇਰੇ ਲੈ ਲੈਣ ਚਾਹੇ ਸ਼ਾਮੀ ਲੈ ਲਓ, ਅਤੇ ਐਟ ਦ ਸੇਮ ਟਾਈਮ 2 ਕੈਪਸੂਲ। ਅਤੇ ਲਗਭਗ 15-20 ਦਿਨ, ਮਹੀਨਾ ਜਦੋਂ ਖਾਣਗੇ ਦੇ ਵਿਲ ਫੀਲ ਐਨਰਜੀ। ਉਸ ਤੋਂ ਬਾਅਦ ਚਾਹੇ ਇਹਨੂੰ ਸਾਲ ਖਾਂਦੇ ਰਹਿਣ ਚਾਹੇ 6 ਮਹੀਨੇ ਖਾਂਦੇ ਰਹਿਣ, ਅਤੇ ਇਹ ਉੱਦਾਂ ਹੀ ਹੈ ਜਿੱਦਾਂ ਅਸੀਂ ਕਿਸੇ ਬੂਟੇ ਨੂੰ ਖਾਦ ਪਾਤੀ, ਉੱਦਾਂ ਇਹ ਚੱਲਦਾ ਰਹੇਗਾ। ਔਰ ਇਹਨੂੰ ਚਾਹੇ ਤੁਸੀਂ ਜਿੰਨੀ ਦੇਰ ਮਰਜ਼ੀ ਖਾ ਸਕਦੇ, ਲੌਂਗ ਟਰਮ ਕੋਈ ਇਹਦਾ ਸਾਈਡ ਇਫੈਕਟ ਨਹੀਂ, ਕੁਛ ਨਹੀਂ, ਕਿਉਂਕਿ ਇਹ ਪਿਓਰਲੀ ਨੈਚੁਰਲ ਹੈ। ਅਤੇ ਡਾਕਟਰ ਸਾਹਿਬ, ਤੁਸੀਂ ਇੱਕ ਅਕਸਰ ਆਪਾਂ ਸੁਣਨ 'ਚ ਮਿਲਦਾ ਹੈਗਾ ਕਿ ਜਦੋਂ ਵੀ ਕੋਈ ਅਜਿਹੀ ਚੀਜ਼ ਆਪਾਂ ਲੈਂਦੇ ਹਾਂ ਜਿਹੜੀ ਕਿ ਆਪਣੀ ਐਨਰਜੀ ਨੂੰ ਬੂਸਟ ਕਰਦੀ ਹੈ ਜਾਂ ਫਿਰ ਇਰੈਕਟਾਈਲ ਡਿਸਫੰਕਸ਼ਨ ਨੂੰ ਠੀਕ ਕਰਨ ਵਾਸਤੇ ਲੈਂਦੇ ਹਾਂ, ਉਹਦੇ ਵਾਸਤੇ ਅਕਸਰ ਇੱਕ ਗੱਲ ਕੀਤੀ ਜਾਂਦੀ ਹੈ ਕਿ ਉਹਦੇ ਵਿੱਚ ਕੁਝ ਐਸੀਆਂ ਜੜੀਆਂ ਬੂਟੀਆਂ ਹੁੰਦੀਆਂ ਨੇ ਜਾਂ ਕੁਝ ਐਸੇ ਚੀਜ਼ ਪਦਾਰਥ ਪਾਏ ਹੁੰਦੇ ਨੇ ਜਿਹਦੇ ਨਾਲ ਬਲੱਡ ਪ੍ਰੈਸ਼ਰ ਵੱਧਦਾ ਹੈ। ਅਤੇ ਜਿਹੜੇ ਲੋਕ ਬਲੱਡ ਪ੍ਰੈਸ਼ਰ ਦੇ ਮਰੀਜ਼ ਨੇ, ਜਿਹੜੇ ਲੋਕ ਹਾਰਟ ਦੇ ਪੇਸ਼ੈਂਟ ਨੇ, ਕੀ ਉਹ ਵੀ ਲੈ ਸਕਦੇ ਨੇ? ਇਹ ਤੁਸੀਂ ਬਹੁਤ ਵਧੀਆ ਕੁਐਸਚਨ ਕੀਤਾ। ਇਹਦੇ 'ਚ ਅਸੀਂ ਕੋਈ ਭਸਮਾਂ ਨਹੀਂ ਪਾਈਆਂ, ਜਿਹੜੀਆਂ ਆਮ ਤੌਰ 'ਤੇ ਲੋਕੀ ਕੀ ਕਰਦੇ ਨੇ, ਚੂਰਨ ਤੁਹਾਨੂੰ ਦੇ ਦਿੰਦੇ ਨੇ ਔਰ ਕਹਿ ਛੱਡਦੇ ਨੇ, ਜਾਂ ਪੁੜੀਆਂ ਦੇ ਦਿੰਦੇ ਨੇ ਔਰ ਕਹਿ ਦਿੰਦੇ ਨੇ ਜੀ ਅਸੀਂ ਇਹਦੇ 'ਚ, ਜਾਂ ਚਵਨਪ੍ਰਾਸ਼ ਟਾਈਪ ਚੀਜ਼ ਦੇ ਦਿੰਦੇ ਨੇ, ਕਹਿੰਦੇ ਜੀ ਅਸੀਂ ਭਸਮਾਂ ਪਾਤੀਆਂ, ਸੋਨੇ ਦੀ ਭਸਮ ਪਾਤੀ, ਹੀਰੇ ਦੀ ਪਾਤੀ, ਸ਼ਿਲਾਜੀਤ ਪਾਤਾ। ਉਹ ਪਾਉਂਦੇ ਨੇ ਜਾਂ ਨਹੀਂ ਪਾਉਂਦੇ ਤੁਹਾਨੂੰ ਤਾਂ ਪਤਾ ਲੱਗਦਾ ਨਹੀਂ, ਤੁਹਾਡੇ ਤੋਂ ਪੈਸੇ ਜ਼ਰੂਰ ਲੈ ਲੈਂਦੇ ਨੇ, ਹੈ ਨਾ। ਫਿਰ ਤੁਹਾਨੂੰ ਖਾ ਕੇ ਪਤਾ ਲੱਗਦਾ ਕੋਈ ਅਸਰ ਨਹੀਂ ਹੋਇਆ। ਅਤੇ ਇਹਦੇ 'ਚ ਅਸੀਂ ਪਿਓਰਲੀ ਹਰਬਲ ਹੈ ਔਰ ਇਹਦੇ 'ਚ ਐਸੀਆਂ ਜੜੀਆਂ ਬੂਟੀਆਂ ਨੇ ਜਿਹੜੀਆਂ ਗਰਮ ਨਹੀਂ ਹੈਗੀਆਂ, ਠੀਕ ਹੈ ਕਿ ਨਹੀਂ। ਜਿਹੜੀਆਂ ਸ਼ਿਲਾਜੀਤ ਹੋ ਗਿਆ ਜਾਂ ਇਹੋ ਜਿਹੀਆਂ ਚੀਜ਼ਾਂ ਨਾ ਉਹ ਗਰਮ ਨੇ। ਇਹਦੇ ਜਿਹੜੀਆਂ ਚੀਜ਼ਾਂ ਨਾ, ਜਿਹੜਾ ਗੋਖਸ਼ੁਰਾ ਦੱਸਿਆ ਮੈਂ, ਜਾਂ ਕਲੋਰੋਫਾਈਟਮ ਜਿਹੜੀ ਹਰਬ ਹੈ, ਕਲੋਰੋਫਾਈਟਮ ਠੰਡੀ ਹੈ, ਟ੍ਰਿਬਲਸ ਠੰਡਾ ਹੈ। ਸਿਰਫ ਸ਼ਿਲਾਜੀਤ ਜੇ ਪਾਇਆ ਤਾਂ ਬਹੁਤ ਥੋੜੀ ਮਾਤਰਾ 'ਚ ਪਾਇਆ, ਮਤਲਬ ਇੰਨਾ ਕੁ ਪਾਇਆ ਕਿ ਜਿਹੜਾ ਕਿ ਬਹੁਤ ਗਰਮੀ ਨਾ ਕਰੇ, ਪਾਇਆ ਹੈਗਾ ਪਰ ਥੋੜਾ ਹੈ। ਅਸ਼ਵਗੰਧਾ ਵੀ ਪਾਇਆ ਪਰ ਇੰਨੀ ਕੁਆਂਟਿਟੀ 'ਚ ਪਾਇਆ ਕਿ ਜਿਹੜਾ ਗਰਮੀ ਨਾ ਕਰੇ ਔਰ ਬੀਪੀ ਨਾ ਵਧਾਏ। ਅਸ਼ਵਗੰਧਾ ਖੈਰ ਬੀਪੀ ਵੈਸੇ ਵੀ ਨਹੀਂ ਵਧਾਉਂਦਾ, ਉਹਦਾ ਕੰਟਰੋਲ ਹੀ ਕਰਦਾ ਹੈਗਾ, ਹੈ ਨਾ। ਅਕਰਕਰਾ ਵੀ ਕਾਫੀ ਅੱਛੀ ਜੜੀ ਬੂਟੀ ਹੈ ਪਰ ਉਹ ਠੰਡੀ ਹੈ। ਮੂਸਲੀ ਵੀ ਠੰਡੀ ਹੈ। ਅਤੇ ਇਹਦੇ 'ਚ ਜੜੀਆਂ ਬੂਟੀਆਂ ਐਸੀਆਂ ਨੇ ਜਿਹੜੀਆਂ ਗਰਮੀ ਨਾ ਕਰਨ, ਬੀਪੀ ਨਾ ਵਧਾਉਣ, ਹਾਰਟ ਪੇਸ਼ੈਂਟ ਨੂੰ ਵੀ ਤੰਗ ਨਾ ਕਰਨ ਔਰ ਡਾਇਬਟੀਜ਼ ਵਾਲੇ ਪੇਸ਼ੈਂਟ ਨੂੰ ਵੀ ਤਾਕਤ ਦੇਣ। ਅਗਰ ਮੰਨ ਲਓ ਕੋਈ ਡਾਇਬਟੀਜ਼ ਦਾ ਪੇਸ਼ੈਂਟ ਹੈ ਔਰ ਉਹਨੂੰ ਵੈਸੇ ਕੋਈ ਇਰੈਕਟਾਈਲ ਡਿਸਫੰਕਸ਼ਨ ਨਹੀਂ ਹੈਗਾ ਔਰ ਅਗਰ ਉਹ ਵੈਸੇ ਵੀ ਖਾ ਲੈਂਦਾ ਨਾ ਇਹ, ਤੇ ਤਾਂ ਵੀ ਉਹਨੂੰ ਮਹਿਸੂਸ ਹੋਏਗਾ ਕਿ ਮੈਨੂੰ ਤਾਕਤ ਆ ਰਹੀ ਹੈ। ਔਰ ਅਗਰ ਕਿਸੇ ਨੂੰ ਇਰੈਕਟਾਈਲ ਡਿਸਫੰਕਸ਼ਨ ਨਹੀਂ ਹੈਗਾ, ਵੈਸੇ ਹੀ ਵੀਕਨੈਸ ਹੈ, ਟਾਇਰਡਨੈਸ ਹੈ, ਥਕਾਵਟ ਹੈ, ਔਰ ਉਹ ਵੀ ਇਹ ਖਾ ਲੈਂਦਾ ਹੈ, ਤੇ ਜਨਰਲ ਤਾਕਤ ਦੀ ਦਵਾਈ ਹੈ। ਸਮਝ ਲਓ ਤਾਕਤ ਦਾ, ਸਟੈਮਿਨਾ ਵਧਾਉਣ ਦਾ ਕੈਪਸੂਲ ਹੈ, ਧਾਤੂਆਂ ਨੂੰ ਵੀ ਪੁਸ਼ਟ ਕਰ ਰਹੀ ਹੈ ਨਾ। ਤੇ ਕੋਈ ਵੀ ਖਾ ਸਕਦਾ ਹੈ, ਜ਼ਰੂਰੀ ਨਹੀਂ ਕਿ ਇਕੱਲਾ ਉਸੇ ਪਰਪਸ ਵਾਸਤੇ। 2 ਚੀਜ਼ਾਂ ਜਿਹੜੀਆਂ ਔਰਤਾਂ ਨੂੰ ਬੜੀਆਂ ਤੰਗ ਕਰਦੀਆਂ, ਫਾਈਬਰੋਮੈਲਜੀਆ ਤੇ ਜਿਹੜੀ ਹੈ ਕ੍ਰੋਨਿਕ ਫੈਟੀਗ ਸਿੰਡਰੋਮ, ਉਹਦੇ ਵਿੱਚ ਵੀ ਕੰਮ ਆਏਗੀ। ਬਿਲਕੁਲ, ਦਰਦਾਂ ਜਿਹੜੀਆਂ ਬੋਡੀ ਦੇ ਵਿੱਚ, ਥਕਾਵਟ ਹੈ, ਟਾਇਰਡਨੈਸ ਹੈ, ਅਸੀਂ ਉਹਦੇ 'ਚ ਵੀ ਇਹਨੂੰ ਯੂਜ਼ ਕਰ ਸਕਦੇ ਹਾਂ। ਕਿਉਂਕਿ ਇਹਦੇ 'ਚ ਦੇਖੋ, ਮੈਂ ਫੀਮੇਲਸ ਦੇ ਵਿੱਚ ਮੂਸਲੀ ਵੈਸੇ ਹੀ ਦੇ ਦਿੰਦੇ ਹਾਂ, ਅਸੀਂ ਮੂਸਲੀ ਦੇ ਦਿੰਦੇ ਹਾਂ, ਅਸ਼ਵਗੰਧਾ ਦੇ ਦਿੰਦੇ ਹਾਂ, ਵਦਾਰੀ ਕੰਦ ਵੈਸੇ ਹੀ ਦੇ ਦਿੰਦੇ ਹਾਂ, ਅਤੇ ਸ਼ਿਲਾਜੀਤ ਦੇ ਵੀ ਔਰਤਾਂ ਨੂੰ ਵੀ ਦੇ ਸਕਦੇ ਹਾਂ। ਤਾਂ ਇਹ ਕੋਈ ਐਸੀ ਗੱਲ ਨਹੀਂ ਕਿ ਔਰਤਾਂ ਨੂੰ ਨਹੀਂ ਦਿੱਤਾ ਜਾ ਸਕਦਾ। ਦੋਨਾਂ ਬਿਮਾਰੀਆਂ 'ਚ, ਲਾਸ ਆਫ ਲਿਬਿਡੋ ਦੇ ਵਿੱਚ ਵੀ, ਫਾਈਬਰੋਮੈਲਜੀਆ 'ਚ ਵੀ, ਥਕਾਵਟ ਦੇ ਵਿੱਚ ਵੀ, ਟਾਇਰਡਨੈਸ ਵਿੱਚ ਵੀ, ਦਰਦਾਂ ਦੇ ਵਿੱਚ, ਸਰੀਰਕ ਦਰਦਾਂ ਦੇ ਵਿੱਚ ਵੀ। ਤਾਂ ਇਹ ਕੰਮ ਜ਼ਰੂਰ ਉਹਦੇ 'ਚ ਵੀ ਕਰੇਗੀ। ਅਤੇ ਕਿੰਨੀ ਦੇਰ ਦੇ ਵਿੱਚ ਰਿਕਵਰੀ ਹੋਣ ਲੱਗ ਜਾਂਦੀ ਹੈ? ਮੈਂ ਉਹੀ ਦੱਸਿਆ, 15-20 ਦਿਨਾਂ 'ਚ। 15-20 ਦਿਨਾਂ 'ਚ ਮਹਿਸੂਸ ਹੋਏਗਾ। ਇਹਨੂੰ ਵੈਸੇ 4-5 ਮਹੀਨੇ 6 ਮਹੀਨੇ ਖਾਓ ਲਗਾਤਾਰ, ਪਰ ਤੁਹਾਨੂੰ 15-20 ਦਿਨਾਂ 'ਚ ਫਰਕ ਪੈ ਜਾਏਗਾ। 2 ਕੈਪਸੂਲ ਰੋਜ਼ ਖਾਣੇ। ਅਤੇ ਮਤਲਬ 1 ਮਹੀਨੇ ਦੀ ਡੋਜ਼ ਹੈ? ਹਾਂਜੀ, 1 ਮਹੀਨੇ। ਅਤੇ ਮਿਲੇ ਕਿੱਥੇ, ਥੋੜ੍ਹਾ ਐਡਰੈਸ ਵੀ ਦੱਸ ਦਿਓ ਆਪਣਾ। ਹਾਂ, ਇਹ ਪੂਰੇ ਪਲੈਨਟ 'ਤੇ ਅਸੀਂ ਇਹਨੂੰ ਸਪਰੈਡ ਕੀਤਾ ਹੈ। ਪਲੈਨਟ ਆਯੁਰਵੇਦਾ ਸਾਡੇ ਆਰਗੇਨਾਈਜੇਸ਼ਨ ਦਾ ਨਾਮ ਹੈ, ਅਤੇ ਪਲੈਨਟ ਆਯੁਰਵੇਦਾ ਦਾ ਮਤਲਬ ਪੂਰੇ ਪਲੈਨਟ 'ਤੇ ਅਸੀਂ ਫੈਲਾਇਆ ਦਾ ਇਹਨੂੰ। ਅਤੇ ਸਾਡੀ ਵੈਬਸਾਈਟ ਹੈ planetayurveda.com। ਵੈਸੇ ਮੈਂ ਮੋਹਾਲੀ ਬੈਠਦਾ, ਪਲਾਟ ਨੰਬਰ 627, ਸੈਕਟਰ 82, ਮੋਹਾਲੀ, JLPL ਇੰਡਸਟਰੀਅਲ ਏਰੀਆ। ਤੁਸੀਂ GPS ਪਲੈਨਟ ਆਯੁਰਵੇਦਾ ਪਾ ਕੇ ਮਿਲ ਸਕਦੇ ਹੋ ਮੈਨੂੰ। ਔਰ ਅਪਾਇੰਟਮੈਂਟ ਵਾਸਤੇ फ़ोन ਨੰਬਰਸ ਹੈ 0172 521 4040 ਔਰ 9915593604। तो ये मोबाइल नंबर्स हो गए। तो
ਤੇ ਵੈਸੇ ਤੁਸੀਂ ਮੰਡੇ ਟੂ ਸੈਟਰਡੇ ਬਿਟਵੀਨ 10 to 5:30 ਤੇ ਇਹ ਸਾਡੀ ਟਾਈਮਿੰਗ ਹੈ। ਅਦਰਵਾਈਜ਼ ਤੁਸੀਂ ਵੈਬਸਾਈਟ ਤੇ ਜਾਓ, ਸਾਡੇ ਆਊਟਲੈਟਸ ਸਾਰੇ ਵਰਲਡ 'ਚ ਹੈਗੇ ਨੇ। ਤੁਸੀਂ ਵੈਬਸਾਈਟ ਤੇ ਆਊਟਲੈਟ ਦੇਖੋ ਜਾਂ ਆਨਲਾਈਨ ਵੀ ਤੁਸੀਂ ਇਹਨੂੰ ਆਰਡਰ ਕਰ ਸਕਦੇ ਹੋ। ਟੱਕਰ ਬੁਸ਼ ਦੇ ਨਾਮ ਤੋਂ, ਪਲੈਨਟ ਆਯੁਰਵੇਦਾ ਦੇ ਨਾਮ ਤੋਂ ਸਰਚ ਕਰਕੇ ਤੁਸੀਂ ਆਨਲਾਈਨ ਆਰਡਰ ਕਰ ਸਕਦੇ ਹੋ। ਤੇ ਕਿਵੇਂ ਲੈਣਾ, ਕਿਵੇਂ ਦੁੱਧ ਨਾਲ, ਕਿਵੇਂ ਕਿਸ ਚੀਜ਼ ਨਾਲ? ਪਾਣੀ ਨਾਲ ਵੀ ਲੈ ਸਕਦੇ ਹੋ, ਦੁੱਧ ਨਾਲ ਵੀ ਲੈ ਸਕਦੇ ਹੋ। ਚਾਹੇ ਪਾਣੀ ਨਾਲ ਲੈ ਲਓ, ਚਾਹੇ ਦੁੱਧ ਨਾਲ ਲੈ ਲਓ। ਉੱਪਰ ਇਹ ਜਗ੍ਹਾ ਲੈਣ ਦਾ ਨਹੀਂ, ਕੋਈ ਪਰਹੇਜ਼ ਨਹੀਂ ਹੈ। ਪਰਹੇਜ਼ ਤਾਂ ਮੈਂ ਵੈਸੇ ਲੋਕਾਂ ਨੂੰ ਵੈਸੇ ਜਨਰਲੀ ਤਾਂ ਦੱਸਦਾ ਹੀ ਰਹਿੰਦਾ ਵੀ ਆਪਣਾ ਖਾਣ ਪਾਣ ਸੁਧਾਰੋ, ਆਪਣਾ ਲਾਈਫ ਸਟਾਈਲ ਸੁਧਾਰੋ, ਪਰ ਕੋਈ ਇਸ ਪਰਟੀਕੂਲਰ ਦਵਾਈ ਨਾਲ ਇਹ ਨਹੀਂ ਕਿ ਤੁਸੀਂ ਅਲਕੋਹਲ ਨਹੀਂ ਲੈ ਸਕਦੇ। ਕਈਆਂ ਨੂੰ ਇਹ ਵੀ ਹੁੰਦਾ ਵੀ ਇਹਦੇ ਨਾਲ ਅਸੀਂ ਅਲਕੋਹਲ ਲਈਏ ਕਿ ਨਾ, ਐਸਾ ਕੁਝ ਨਹੀਂ ਹੈਗਾ। ਤੁਸੀਂ ਇਹਦੇ ਨਾਲ ਅਲਕੋਹਲ ਲੈ ਸਕਦੇ ਹੋ, ਬਟ ਇਨ ਜਨਰਲ ਮੈਂ ਅਲਕੋਹਲ ਲੋਕਾਂ ਨੂੰ ਰਿਕਮੈਂਡ ਨਹੀਂ ਕਰਦਾ ਵੀ, ਕਿਉਂਕਿ ਉਹ ਵੈਸੇ ਹੀ ਨੁਕਸਾਨ ਕਰਦੀ ਹੈ। ਮੈਂ ਇਹਦੇ 'ਚ ਐਡ ਔਨ ਕਰਨਾ ਚਾਹਾਂਗਾ ਕਿ ਜਿਹੜੀ ਅਸੀਂ ਗੱਲ ਕੀਤੀ ਇਰੈਕਟਾਈਲ ਡਿਸਫੰਕਸ਼ਨ ਹੈ ਨਾ, ਔਰ ਨਪੁੰਸਕਤਾ ਔਰ ਇਹ ਸਭ ਚੀਜ਼ਾਂ, ਫਟੀਗ ਸਿੰਡਰੋਮ, ਬਟ ਦੋ ਪ੍ਰੋਬਲਮ, ਇੱਕ ਤਾਂ ਲੋ ਸਪਰਮ ਕਾਊਂਟ ਜਿਹੜੀ ਕਿ ਬਹੁਤ ਮੇਜਰ ਪ੍ਰੋਬਲਮ ਹੈ, ਸ਼ੁਕਰਾਣੂਆਂ ਦੀ ਕਮੀ ਹੈ ਨਾ। ਇਹ ਅਸੀਂ ਡਿਸਕਸ਼ਨ 'ਚ ਰਹਿ ਗਿਆ ਸੀਗਾ। ਸ਼ੁਕਰਾਣੂਆਂ ਦੀ ਕਮੀ ਜਿਹੜੀ ਹੈ ਉਹਨੂੰ ਪੂਰਾ ਕਰਨ ਵਾਸਤੇ ਲੋਕੀ ਕੀ ਵਿਟਾਮਿਨ ਦੀਆਂ ਗੋਲੀਆਂ ਖਾਂਦੇ ਨੇ ਔਰ ਕੁਝ ਨਹੀਂ ਕਰਦੇ, ਜਦਕਿ ਇਹ ਜਿਹੜੀ ਹੈ ਇਹ ਡੈਫੀਨੇਟਲੀ ਵਿਦਨ 1 month or 2 month ਸ਼ੁਕਰਾਣੂ ਦੀ ਕਮੀ ਤੁਸੀਂ ਲੈਬੋਰੇਟਰੀ 'ਚ ਦੇਖ ਸਕਦੇ ਹੋ ਵੀ ਪਹਿਲਾਂ ਇੰਨੇ ਸੀਗੇ ਹੁਣ ਇੰਨੇ ਨੇ, ਕਿਉਂਕਿ ਬੱਚਾ ਪੈਦਾ ਤਾਂ ਹੀ ਹੋਏਗਾ ਨਾ ਇੱਕ ਲਿਮਿਟ ਤੋਂ, ਹੈ ਨਾ। ਤਾਂ ਸ਼ੁਕਰਾਣੂਆਂ ਦੀ ਕਮੀ। ਦੂਸਰਾ ਪ੍ਰੀਮੈਚੁਰ ਇਜੈਕੂਲੇਸ਼ਨ, ਕਈਆਂ ਦੀ ਅਰਲੀ ਇਜੈਕੂਲੇਸ਼ਨ ਹੋ ਜਾਂਦੀ ਹੈ ਔਰ ਉਹਨਾਂ ਦਾ ਕੋਈ ਸਾਧਨ, ਸ਼ੀਘਰ ਪਤਨ ਕਹਿੰਦੇ ਨੇ। ਇਹ ਵੀ ਬੜੀਆਂ ਵੱਡੀਆਂ ਪ੍ਰੋਬਲਮਸ ਨੇ ਜਿਹੜੀਆਂ ਕਿ ਇਹਦੇ ਨਾਲ ਐਸੋਸੀਏਟਡ ਨੇ। ਤਾਂ ਮੇਰੇ ਮਾਈਂਡ 'ਚ ਵੀ ਸੀਗਾ ਕਿ ਇਹ ਵੀ ਤੁਹਾਨੂੰ ਦੱਸਾਂ ਤਾਂ ਕਿ ਇੱਕੋ ਹੀ ਵੀਡੀਓ 'ਚ ਅਸੀਂ ਸਾਰੇ ਦਰਸ਼ਕਾਂ ਨੂੰ ਪੂਰੀ ਜਾਣਕਾਰੀ ਦੇ ਦਈਏ। ਤੇ ਸ਼ੁਕਰਾਣੂਆਂ ਦੀ ਕਮੀ ਔਰ ਪ੍ਰੀਮੈਚੁਰ ਇਜੈਕੂਲੇਸ਼ਨ ਦੇ ਵਿੱਚ ਵੀ ਸੇਮ ਕੰਬੀਨੇਸ਼ਨ, 2 ਕੈਪਸੂਲ ਐਵਰੀ ਡੇ ਇਹ ਯੂਜ਼ਫੁਲ ਹੈਗੇ ਨੇ। ਤੇ ਇੱਕ ਸਵਾਲ ਹੁਣ ਮੇਰੇ ਦਿਮਾਗ 'ਚ ਵੀ ਆ ਗਿਆ, ਜੇ ਤੁਸੀਂ ਗੱਲ ਕੀਤੀ ਤਾਂ ਮੇਰੇ ਦਿਮਾਗ 'ਚ ਵੀ ਆ ਗਿਆ ਕਿ ਜਿਨ੍ਹਾਂ ਦੇ ਅੰਦਰ ਸ਼ੁਕਰਾਣੂ ਬਿਲਕੁਲ ਹੀ ਡੈਡ ਮਾਤਰਾ ਵਿੱਚ ਪਹੁੰਚੇ ਹੋਏ ਨੇ, ਕਿ ਉਹ ਵੀ ਹੋ ਸਕਦੇ ਨੇ ਸਰ? ਉਹ ਬਹੁਤ ਆਸਾਨ ਕੰਮ ਨਹੀਂ ਹੈਗਾ, ਕਿਉਂਕਿ ਉਹ ਕਈ ਕਾਰਨਾਂ ਤੋਂ ਡੈਡ ਹੋਏ ਹੁੰਦੇ ਨੇ। ਇਹ ਜੂਸਪਰਮੀਆ ਕਹਿੰਦੇ ਨੇ। ਇੱਕ ਤਾਂ ਹੁੰਦਾ ਨਾ ਓਲੀਗੋਸਪਰਮੀਆ, ਜਿਹਦੇ ਸ਼ੁਕਰਾਣੂ ਘੱਟ ਹੋ ਗਏ। ਇੱਕ ਹੁੰਦਾ ਇਹ ਜੂਸਪਰਮੀਆ ਬਿਲਕੁਲ ਡੈਡ ਹੀ ਹੋ ਗਏ। ਉਹ ਕਈ ਕਾਰਨਾਂ ਤੋਂ ਹੁੰਦੇ, ਕਈਆਂ ਨੂੰ ਆਟੋ ਇਮਿਊਨ ਡਿਸਆਰਡਰ ਹੈ, ਕਈਆਂ ਨੂੰ ਹੋਰ ਕਈ ਪ੍ਰੋਬਲਮ ਨੇ, ਕਈਆਂ ਨੂੰ ਕਈ ਰੀਜ਼ਨਸ ਨੇ। ਸੋ ਉਹ ਹਰ ਕੇਸ ਟੂ ਕੇਸ ਡਿਫਰੈਂਟ ਹੁੰਦਾ। ਇਹ ਤਾਂ ਲੈਣ ਹੀ ਲੈਣ ਨਾਲ ਤੁਹਾਨੂੰ, ਇਹ ਤਾਂ ਲੈਣ ਹੀ ਲੈਣ। ਉਹਦੇ ਇਹ ਜੂਸਪਰਮੀਆ ਜਿਹਦੇ ਸ਼ੁਕਰਾਣੂ ਨਿਲ ਨੇ, ਉਹਦੇ 'ਚ ਫਿਰ ਮੇਰੇ ਨਾਲ ਕੰਸਲਟੇਸ਼ਨ ਕਰਨੀ ਪਏਗੀ। ਓਲੀਗੋਸਪਰਮੀਆ ਜਿਹਦੇ 'ਚ ਸ਼ੁਕਰਾਣੂ ਥੋੜ੍ਹੇ ਬਹੁਤ ਹੈਗੇ ਨੇ, ਥੋੜ੍ਹੇ ਵੀ ਹੈਗੇ ਨੇ, ਚਾਹੇ ਪਤਲੇ ਹੋਣ ਜਾਂ ਘੱਟ ਹੋਣ, ਥੋੜ੍ਹੇ ਹੋਣ, ਉਹਨਾਂ ਦੀ ਸ਼ਕਲ ਸੂਰਤ ਬਦਲੀ ਹੋਏ, ਹੈ ਨਾ, ਉਹਨਾਂ ਦੀ ਮੋਬਿਲਿਟੀ ਘੱਟ ਹੋਵੇ, ਉਹਨਾਂ ਦੀ ਮੋਟਿਲਿਟੀ ਘੱਟ ਹੋਵੇ, ਉਹ ਸਾਰੀਆਂ ਚੀਜ਼ਾਂ 'ਚ ਇਹ ਕਾਮਯਾਬ ਹੈ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਥੈਂਕ ਯੂ। ਸੋ ਡਾਕਟਰ ਵਿਕਰਮ ਚੌਹਾਨ ਨੇ ਸਾਨੂੰ ਜਾਂਦੇ ਜਾਂਦੇ ਜਿਹੜਾ ਖਜ਼ਾਨੇ ਦੇ ਵਿੱਚ ਸਾਡੇ ਕੋਲੇ ਆਖਰੀ ਚੀਜ਼ ਰਹਿ ਗਈ ਸੀ, ਉਹ ਵੀ ਉਹਦੇ 'ਚ ਖਜ਼ਾਨੇ 'ਚ ਪਾਤੀ ਵੀ ਜਾਂਦੇ ਜਾਂਦੇ ਇਹ ਵੀ ਲੈਂਦੇ ਚਲੋ, ਤੇ ਇਹ ਕਿਤੇ ਕਮੀ ਰਹਿ ਨਾ ਜਾਵੇ। ਬਹੁਤ ਇੱਕ ਪੂਰਾ ਫੁੱਲ ਪੈਕੇਜ ਜਿਹੜਾ ਆਪਣੀ ਇਸ ਵੀਡੀਓ ਦੇ ਵਿੱਚ ਮਿਲਿਆ ਹੈਗਾ। ਉਮੀਦ ਕਰਦੇ ਹਾਂ ਕਿ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਫੈਲਾਓ ਤਾਂ ਕਿ ਇਹ ਘਰ ਘਰ ਪਹੁੰਚ ਕੇ ਇਲਾਜ ਦਾ ਇੱਕ ਅਜਿਹਾ ਜ਼ਰੀਆ ਬਣੇ ਜਿਹੜਾ ਕਿ ਸਾਨੂੰ ਹੋਰ ਪਾਸੇ ਕਿਤੇ ਨਹੀਂ ਮਿਲ ਰਿਹਾ। ਪੈਸਾ ਵੀ ਬਰਬਾਦ ਹੋਣੋਂ ਬਚੇ ਤੇ ਸਰੀਰ ਵੀ ਬਰਬਾਦ ਹੋਣੋਂ ਬਚ ਜਾਵੇ ਤੇ ਅਸੀਂ ਖੁਸ਼ਹਾਲ ਜ਼ਿੰਦਗੀ ਬਤੀਤ ਕਰੀਏ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ। Where there is health, there is no place for disease. In Planet Ayurveda, we believe in the power of natural herbs. Our goal is to prepare powerful extracts and original Ayurvedic combinations to help our customers with their health problems. The quality and purity of the herbs used in our products is crucial. Planet Ayurveda searches for farms located in the mountains of the Himalayas, as herbs that are grown in the Himalayan mountains are richer in their chemical constituents as compared to those grown in the plains areas. These small family farms are mainly situated in the villages located in the foothills of Himachal Pradesh, India. Planet Ayurveda chooses suitable farms based on the quality of their herbs and plants. We always seek for 100% pure herbs that are grown naturally in a healthy environment. In the fields of the selected Planet Ayurveda farms, no chemical fertilizers or urea is used.
They only use an organic compost that has been prepared from leaves or animal manure. They also do not use any kind of fertilizers. The herbs are grown naturally without the use of any insecticide or pesticide. Most of the labor is done manually, planting, clearing fields of weeds and harvesting, which has the added benefits in giving special care to the herbs and also work for the local people. The founder of Planet Ayurveda, Dr. Vikram Chauhan, is an experienced Ayurvedic doctor and specialist in phytotherapy who has immense knowledge about the natural growth of herbs. He also personally visits the various farms on a regular basis. Planet Ayurveda